ਸਾਂਝੀ ਰੇਡੀਓ ਤੇ ਪ੍ਰੋਗਰਾਮ ਵੀਜ਼ਾ ਟਾਕ ਟਾਈਮ ਵਿੱਚ ਇੱਕ ਵਾਰੀ ਤੋਂ ਫਿਰ ਤੁਹਾਡਾ ਨਿੱਘਾ ਸਵਾਗਤ ਤੇ ਮੇਰੇ ਵੱਲੋਂ ਯਾਨੀ ਕਿ ਸ਼ਮਾ ਪੰਗੋਲੋ ਬਹੁਤ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਤੋਂ ਫਿਰ ਸਾਡੇ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਇਨਫੋਰਮੇਸ਼ਨ ਲੈ ਕੇ ਆਉਣਗੇ ਤਨਵੀ ਦੱਤ ਜੀ ਫਰੋਮ GNT Migration ਤੇ ਤੁਹਾਡੇ ਸਵਾਲਾਂ ਦੇ ਜਵਾਬ ਕੋਈ ਵੀ ਤੁਹਾਡਾ ਇਮੀਗ੍ਰੇਸ਼ਨ ਰਿਲੇਟਡ ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਰਿਲੇਟਡ ਕੋਈ ਵੀ ਸਵਾਲ ਹੋਵੇ ਤੁਸੀਂ ਸਾਨੂੰ ਕਮੈਂਟਸ ਰਾਹੀਂ ਪੁੱਛ ਸਕਦੇ ਹੋ। ਤੇ ਬਾਕੀ ਉਹ ਅੱਜ ਗੱਲ ਕਰਨਗੇ ਰਿਪਲੇਸਮੈਂਟ ਵੀਜ਼ਾ ਜਿਹਨੂੰ ਕਿ TR 485 ਵੀ ਕਿਹਾ ਜਾਂਦਾ ਹੈ ਟੈਂਪਰੇਰੀ ਵੀਜ਼ਾ ਤੇ ਉਹਦੇ ਬਾਰੇ ਗੱਲ ਕਰਾਂਗੇ। ਔਰ ਜਿਸ ਤਰ੍ਹਾਂ ਕਿ ਹਰ ਵਾਰੀ ਤੁਹਾਡੇ ਸਵਾਲਾਂ ਦੇ ਜਵਾਬ ਅਸੀਂ ਨਾਲ ਦੀ ਨਾਲ ਦਿੰਦੇ ਹੁੰਦੇ ਹਾਂ। ਤੁਸੀਂ ਆਪਣੇ ਸਵਾਲ ਤਿਆਰ ਰੱਖੋ ਤੇ ਜ਼ਿਆਦਾ ਲੇਟ ਵੀ ਨਾ ਪੁੱਛਣਾ ਤਾਂ ਕਿ ਮਿਸ ਆਊਟ ਨਾ ਕਰ ਜਾਇਓ। ਤੇ ਪਹਿਲਾਂ ਵੈਲਕਮ ਕਰ ਲੈਂਦੇ ਹਾਂ ਤਨਵੀ ਜੀ ਨੂੰ। ਹਾਂਜੀ ਤਨਵੀ ਜੀ ਬਹੁਤ ਬਹੁਤ ਸਵਾਗਤ ਤੁਹਾਡਾ। ਥੈਂਕ ਯੂ ਸ਼ਮਲ ਜੀ। ਹਾਂਜੀ ਤੇ ਅਸੀਂ ਅੱਜ ਜਿਹੜਾ ਰਿਪਲੇਸਮੈਂਟ ਵੀਜ਼ਾ ਉਹਦੀ ਗੱਲ ਕਰਨੀ ਆ 485 ਦੇ ਉੱਪਰ। ਤੇ ਪਹਿਲਾਂ ਅਸੀਂ ਆਪਣੇ ਟੌਪਿਕ ਨੂੰ ਸ਼ੁਰੂ ਕਰ ਲੈਂਦੇ ਹਾਂ ਤੇ ਫਿਰ ਬਾਅਦ ਵਿੱਚ ਜਿਹੜੇ ਸਵਾਲ ਆਉਂਦੇ ਜਾਣਗੇ ਉਹਨਾਂ ਤੇ ਆਪਾਂ ਥੋੜਾ ਜਿਹਾ ਉਹਨਾਂ ਨੂੰ ਵੀ ਡੀਲ ਕਰ ਲਵਾਂਗੇ ਜਿਸ ਤਰ੍ਹਾਂ ਦੀਆਂ ਕੁਇਰੀਜ਼ ਆਉਣਗੀਆਂ। ਤੇ ਸਭ ਤੋਂ ਪਹਿਲੇ ਤੇ ਇਸ ਵੀਜ਼ੇ ਬਾਰੇ ਹੀ ਤੁਸੀਂ ਸਾਨੂੰ ਦੱਸ ਦਿਓ ਤੇ ਸਾਡੇ ਸਰੋਤਿਆਂ ਨੂੰ ਕਿ ਅਸਲ ਵਿੱਚ ਇਹ ਵੀਜ਼ਾ ਹੈ ਕੀ। ਸੋ ਸ਼ਮਾ ਜੀ ਜਿੱਦਾਂ ਕਿ ਐਜ਼ ਦ ਨੇਮ ਸੁਜੈਸਟ 485 ਵੀਜ਼ਾ ਯਾਨੀ ਕਿ TR ਜਿਹੜੀ ਆਪਾਂ ਕਈ ਵਾਰੀ ਗੱਲ ਕਰ ਚੁੱਕੇ ਹਾਂ ਔਰ ਅਸੀਂ ਇਹ ਵੀ ਗੱਲ ਕਰ ਚੁੱਕੇ ਹਾਂ ਕਿ ਜਿਹੜੀ TR ਸੀਗੀ ਉਹ ਬਹੁਤ ਸਟੂਡੈਂਟਸ ਦੀ ਇਫੈਕਟ ਹੋਈ ਸੀਗੀ ਕਿਉਂਕਿ ਕੋਈ ਆਸਟ੍ਰੇਲੀਆ ਤੋਂ ਬਾਹਰ ਫਸ ਗਏ ਸੀਗੇ ਜਾਂ ਉਹਨਾਂ ਦਾ ਮਤਲਬ ਵੀ ਟਾਈਮ ਪੀਰੀਅਡ ਜਿਹੜਾ ਉਹ ਪੂਰਾ ਆਸਟ੍ਰੇਲੀਆ ਦੇ ਵਿੱਚ ਨਹੀਂ ਸਪੈਂਡ ਕਰ ਪਾਏ ਸੀਗੇ। ਕੁਝ ਟਾਈਮ ਉਹਨਾਂ ਦਾ ਆਸਟ੍ਰੇਲੀਆ ਤੋਂ ਬਾਹਰ ਨਿਕਲਿਆ ਸੀਗਾ। ਸੋ ਆਸਟ੍ਰੇਲੀਆ ਤੋਂ ਪ੍ਰਾਈਮ ਮਿਨਿਸਟਰ ਆਪਣੇ ਇਮੀਗ੍ਰੇਸ਼ਨ ਮਿਨਿਸਟਰ ਨੇ ਲਾਸਟ ਨਵੰਬਰ 'ਚ ਉਹਨਾਂ ਨੇ ਅਨਾਉਂਸ ਕਰਿਆ ਸੀਗਾ ਕਿ ਇਹਨਾਂ ਨੂੰ ਸਾਰਿਆਂ ਨੂੰ ਇੱਕ ਰਿਪਲੇਸਮੈਂਟ ਵੀਜ਼ਾ ਦਿੱਤਾ ਜਾਏਗਾ। ਰਿਪਲੇਸਮੈਂਟ ਵੀਜ਼ਾ ਦੇ ਹਿਸਾਬ ਨਾਲ ਮਤਲਬ ਕਿ ਦੇ ਵਿਲ ਬੀ ਐਕਚੁਅਲੀ ਏਬਲ ਟੂ ਯੂਜ਼ ਦ ਹੋਲ ਲਾਈਕ ਜਿੰਨਾ ਵੀ ਟਾਈਮ ਇਹਨਾਂ ਦਾ ਸਪੈਂਡ ਹੋਇਆ ਸੀਗਾ ਬਾਹਰ ਉਹਦੇ ਹਿਸਾਬ ਨਾਲ ਇਹਨਾਂ ਨੂੰ ਦੁਬਾਰਾ ਤੋਂ TR ਦੀ ਇੱਕ ਓਪਰਚੁਨਿਟੀ ਦਿੱਤੀ ਜਾਏਗੀ। ਹੁਣ ਜੇ ਆਪਾਂ TR ਦੀ ਗੱਲ ਕਰੀਏ ਤਾਂ TR ਯੂਜੂਅਲੀ ਜਿਹੜੀ ਹੈ ਉਹ 2 ਤੋਂ 4 ਸਾਲਾਂ ਦੇ ਲਈ ਦਿੱਤੀ ਜਾਂਦੀ ਹੈ। in some cases they can get an additional year also depending on ਵੀ ਉਹਨਾਂ ਦੀ ਰੀਜਨਲ ਸਟੇ ਹੈ ਕਿ ਨਹੀਂ ਹੈ। ਹੁਣ ਜੇ ਇਹਦੇ ਬਾਰੇ ਗੱਲ ਕਰੀਏ ਤਾਂ 2 ਸਟਰੀਮਸ ਸੀਗੀਆਂ। ਗ੍ਰੈਜੂਏਟ ਵਰਕ ਸਟਰੀਮ ਜਿਹੜੇ ਕਿ ਡਿਪਲੋਮਾ ਹੋਲਡਰ ਵਾਲਿਆਂ ਦੇ ਲਈ ਸੀਗੀ ਯਾਨੀ ਕਿ ਜਾਂ ਟ੍ਰੇਡ ਵਾਲੇ ਬੱਚਿਆਂ ਲਈ ਹੁੰਦੀ ਸੀਗੀ ਔਰ ਜਿਹੜੇ ਦੂਜੀ ਹੈ ਜਿਹੜੀ ਕਿ ਪੋਸਟ ਸਟੱਡੀ ਵਰਕ ਸਟਰੀਮ ਜਿਹਦੇ ਵਿੱਚ ਹਾਇਰ ਦੀ ਪੜ੍ਹਾਈ ਕਰਕੇ ਆਸਟ੍ਰੇਲੀਆ ਦੇ ਵਿੱਚ ਅੱਗੇ TR ਲੈਂਦੇ ਨੇ। ਸੋ ਇਹ ਦੋਨੇ ਜਿਹੜੇ ਐਪਲੀਕੈਂਟ ਸੀਗੇ ਜਿਨ੍ਹਾਂ ਦੇ ਉੱਤੇ ਜਿਨ੍ਹਾਂ ਦਾ ਇਫੈਕਟ ਹੋਇਆ ਸੀਗਾ TR ਦਾ ਸਟੇ ਬਿਕੋਜ਼ ਆਫ ਕੋਵਿਡ ਇਹ ਰਿਪਲੇਸਮੈਂਟ ਵੀਜ਼ਾ ਉਹਨਾਂ ਦੇ ਲਈ ਬਣਾਇਆ ਗਿਆ ਬੇਸਿਕਲੀ ਜੀ। ਤੇ ਜਿਸ ਤਰ੍ਹਾਂ ਕਿ ਸੁਣਨ ਵਿੱਚ ਇਸ ਵੀਜ਼ੇ ਬਾਰੇ ਬਹੁਤ ਸਾਰੀਆਂ ਕਈਆਂ ਨੂੰ ਗਲਤਫਹਿਮੀਆਂ ਹੁੰਦੀਆਂ ਕਈਆਂ ਕੋਲ ਸਹੀ ਇਨਫੋਰਮੇਸ਼ਨ ਪਹੁੰਚਦੀ ਕਈਆਂ ਕੋਲ ਨਹੀਂ ਪਹੁੰਚਦੀ। ਤੇ ਸਾਰਿਆਂ ਤੋਂ ਵੱਡੀ ਗੱਲ ਇਹ ਸੀ ਕਿ ਇਹ ਵਾਲਾ ਵੀਜ਼ਾ ਜਿਹੜਾ ਤੁਸੀਂ ਸਿਰਫ ਇੱਕ ਵਾਰੀ ਹੀ ਅਵੇਲ ਕਰ ਸਕਦੇ ਹੋ ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਜੇ ਇਹ ਸੱਚਾਈ ਹੈ ਤੇ ਇਸ ਨੂੰ ਕਿਸ ਤਰ੍ਹਾਂ ਆਪਾਂ ਗੈਟਵੇ ਹੋ ਸਕਦੇ ਹਾਂ ਇਸ ਚੀਜ਼ ਤੋਂ। ਬਿਲਕੁਲ ਸਹੀ ਤੁਸੀਂ ਪੁਆਇੰਟ ਪਿਕ ਕਰਿਆ। ਜਿਹੜੀ TR ਹੁੰਦੀ ਹੈ ਅਸੀਂ ਹਮੇਸ਼ਾ ਸਟੂਡੈਂਟਸ ਨੂੰ ਇਹ ਕਹਿੰਦੇ ਹਾਂ ਵੀ ਜੇ ਤੁਸੀਂ ਇੱਕ ਵਾਰੀ TR ਐਜ਼ ਅ ਪ੍ਰਾਇਮਰੀ ਐਪਲੀਕੈਂਟ ਲੈ ਲਈ ਮਤਲਬ ਵੀ ਜੇ ਤੁਸੀਂ ਪੜ੍ਹਾਈ ਕਰਕੇ ਆਪਣੇ ਸਿਰ ਤੇ TR ਲੈ ਲੈਂਦੇ ਹੋ ਉਸ ਤੋਂ ਬਾਅਦ ਮੁੜ ਕੇ ਤੁਹਾਨੂੰ ਕਦੇ TR ਦੁਬਾਰਾ ਨਹੀਂ ਮਿਲ ਸਕਦੀ ਐਜ਼ ਅ ਪ੍ਰਾਇਮਰੀ ਐਪਲੀਕੈਂਟ। ਉਹ ਗੱਲ ਹੋ ਰਹੀ ਕਿ ਜੇ ਤੁਹਾਡੇ ਪਾਰਟਨਰ ਜਿਹੜੇ ਲੇਟਰ ਉਹਨੂੰ ਪੜ੍ਹਦੇ ਨੇ ਔਰ ਉਹਨਾਂ ਦੇ ਬੇਸ ਤੇ ਤੁਹਾਨੂੰ TR ਐਜ਼ ਅ ਡਿਪੈਂਡੈਂਟ ਮਿਲ ਜਾਂਦੀ ਹੈ ਉਹ ਹੋਰ ਸਟੋਰੀ ਹੈ। ਬਟ ਜੇ ਤੁਸੀਂ ਇਹ ਗੱਲ ਕਰੋ ਡੈਫੀਨਿਟਲੀ ਵਨਸ ਇਨ ਅ ਲਾਈਫ ਟਾਈਮ ਥਿੰਗ ਹੁੰਦੀ ਹੈ ਵੀਜ਼ਾ ਦੀ ਆਪਸ਼ਨ। Having said that, immigration ਨੇ understand ਕਰਿਆ ਕਿ these are the circumstances which were beyond the control of an applicant ਜਿਹੜੇ ਕਿ COVID affected ਹੋ ਗਏ ਜਾਂ ਜਿਹੜੇ ਕਿ ਇਸ ਵੀਜ਼ਾ ਲਈ ਮਤਲਬ ਐਲੀਜੀਬਲ ਸੀਗੇ ਜਾਂ ਉਹਨਾਂ ਦਾ ਗ੍ਰਾਂਟ ਹੋ ਗਿਆ ਸੀਗਾ ਪਰ ਉਹ ਤੋਂ ਬਾਵਜੂਦ ਵੀ ਇਹ ਲੋਕ ਉਸ ਟਾਈਮ ਨੂੰ ਵਾਈਜ਼ਲੀ ਯੂਜ਼ ਨਹੀਂ ਕਰ ਪਾਏ। ਆਸਟ੍ਰੇਲੀਆ ਦੇ ਵਿੱਚ ਜਦੋਂ ਕਦੇ ਸਟੂਡੈਂਟ ਪੜ੍ਹਨਾ ਆਉਂਦਾ ਹੈ ਆਸਟ੍ਰੇਲੀਆ 'ਚ ਜਦੋਂ ਤਾਂ ਉਹ ਪੜ੍ਹਾਈ ਕਰਨ ਤੋਂ ਬਾਅਦ ਉਹਨਾਂ ਨੂੰ TR ਜਿਹੜੀ ਮਿਲਦੀ ਹੈ ਉਹਨੂੰ ਇੱਕ ਬੇਸਿਕਲੀ ਇੱਕ ਵਰਕ ਵੀਜ਼ਾ ਵਾਂਗੂ ਯੂਜ਼ ਕਰਦਾ ਜਿਹਦੇ 'ਚ ਉਹਨਾਂ ਨੂੰ ਫੁੱਲ ਟਾਈਮ ਵਰਕ ਦੀ ਜਿਹੜੀ ਹੈ ਇੱਕ ਹੁੰਦੀ ਹੈ ਆਪਸ਼ਨ ਹੁੰਦੀ ਹੈ। ਹੁਣ ਉਹ ਟਾਈਮ ਪੀਰੀਅਡ ਸਟੂਡੈਂਟ ਯੂਜ਼ ਕਰਦਾ ਆਪਣੇ ਸਕਿੱਲਸ ਵਧਾਉਣ ਲਈ ਕਿਉਂਕਿ ਪੜ੍ਹਾਈ ਕਰਨ ਤੋਂ ਬਾਅਦ ਜਦ ਤੱਕ ਤੁਸੀਂ ਇੱਕ ਪਰਟੀਕੂਲਰ ਸਟਰੀਮ ਦੇ ਵਿੱਚ ਜੇ ਤੁਸੀਂ ਕੱਲ ਨੂੰ ਜੌਬ ਕਰਨੀ ਹੈ ਆਪਣੀ ਕੰਟਰੀ 'ਚ ਜਾ ਕੇ ਜਾਂ ਜੋ ਵੀ ਤੁਹਾਡਾ ਅੱਗੇ PR ਦਾ ਪ੍ਰੋਸਪੈਕਟ ਬਣਾਉਣਾ ਤੁਹਾਨੂੰ ਉਹ ਟਾਈਮ ਪੂਰਾ ਜਿਹੜਾ ਹੈ ਉਹ ਹੈਲਪ ਕਰਦਾ ਕਿ ਤੁਸੀਂ ਉਹਨੂੰ ਯੂਜ਼ ਕਰਕੇ ਆਪਣੇ ਫੀਲਡ 'ਚ ਐਕਸਪੀਰੀਅੰਸ ਲਓ ਇੰਟਰਨਸ਼ਿਪਸ ਕਰੋ ਪਲੇਸਮੈਂਟਸ ਕਰੋ ਜਿੱਦਾਂ ਵੀ ਤੁਹਾਨੂੰ ਜੌਬ ਮਿਲਦੀ ਹੈ ਜਸਟ ਸਟਾਰਟ ਫਰਮ ਅ ਸਕ੍ਰੈਚ ਵਟਐਵਰ ਉਹ ਟਾਈਮ ਯੂਜ਼ ਕਰਕੇ ਸਟੂਡੈਂਟ ਜਿਹੜਾ ਆਪਣਾ ਕਰੀਅਰ 'ਚ PR ਦੇ ਰਸਤੇ ਬਣ ਜਾਂਦਾ ਹੈ। ਸੋ ਬਿਕੋਜ਼ ਉਹ ਜਿਹੜਾ ਆਪਸ਼ਨ ਉਹਨਾਂ ਤੋਂ ਖੁੱਜ ਗਿਆ ਸੀਗਾ ਕੋਵਿਡ ਦੇ ਦੌਰਾਨ ਇਸੇ ਕਰਕੇ ਇਮੀਗ੍ਰੇਸ਼ਨ ਨੇ ਈਵਨ ਦੋ ਇਹ ਵਨਸ ਇਨ ਅ ਲਾਈਫ ਟਾਈਮ ਓਪਰਚੁਨਿਟੀ ਹੁੰਦੀ ਸੀਗੀ ਵੀਜ਼ਾ 485 ਐਜ਼ ਅ ਪ੍ਰਾਇਮਰੀ ਹੋਲਡਰ
ਇਹਨਾਂ ਨੇ ਇਹਨਾਂ ਦੇ ਲਈ ਦੁਬਾਰਾ ਅਵੇਲ ਕਰੀ ਹੈ। ਬਟ ਇਸ ਸ਼ਮਾ ਜੀ ਸਿਰਫ ਔਰ ਸਿਰਫ ਟੈਂਪਰੇਰੀ ਆਪਸ਼ਨ ਹੈ, ਇਹ ਇਨਡੈਫੀਨਿਟ ਨਹੀਂ ਹੋਇਆ ਕਿ ਹਮੇਸ਼ਾ ਹੀ ਬੰਦਾ ਦੁਬਾਰਾ ਤੋਂ ਇਹ ਵੀਜ਼ਾ ਲੈ ਪਾਏਗਾ। ਇਹ ਸਿਰਫ ਟੈਂਪਰੇਰੀ ਪ੍ਰੋਵੀਜ਼ਨ ਪ੍ਰੋਵਾਈਡ ਕਰੀ ਗਈ ਹੈ। that's why it is called a replacement visa, it is replacing visa, the base one, right। ਤੇ ਇਹ ਜਦੋਂ ਵੀਜ਼ਾ ਮਿਲਦਾ ਕਿੰਨੇ ਚਿਰ ਦਾ ਵੀਜ਼ਾ ਹੁੰਦਾ ਹੈ? ਇਹ ਵੀਜ਼ਾ ਯੂਜੂਅਲੀ ਸਟੂਡੈਂਟਸ ਨੂੰ ਡਿਪੈਂਡਿੰਗ ਔਨ ਉਹਨਾਂ ਨੇ ਕਿਸ ਲੈਵਲ ਦੀ ਪੜ੍ਹਾਈ ਕਰੀ ਹੈ 1.5 ਸਾਲ ਤੋਂ ਲੈ ਕੇ 4 ਸਾਲ ਤੱਕ ਦਾ ਵੀਜ਼ਾ ਮਿਲਦਾ ਹੈ। ਔਰ ਕਈ ਕੇਸਿਸ ਦੇ ਵਿੱਚ ਜੇ ਉਹਨਾਂ ਨੇ ਰੀਜਨਲ 'ਚ ਪੜ੍ਹਾਈ ਕਰੀ ਹੁੰਦੀ ਹੈ ਉਹਨਾਂ ਨੂੰ ਐਕਸਟੈਂਸ਼ਨ ਵੀ ਮਿਲ ਜਾਂਦੀ ਹੈ। ਬਟ ਜੇ ਆਪਾਂ ਹੁਣ ਦੇ ਹਿਸਾਬ ਨਾਲ ਗੱਲ ਕਰੀਏ, ਇਮੀਗ੍ਰੇਸ਼ਨ ਨੇ ਹੋਰ ਵੀ ਟੈਂਪਰੇਰੀ ਜਿਹੜੇ ਨੇ ਚੇਂਜਸ ਕਰੇ ਸੀਗੇ, ਜਿਹਦੇ 'ਚ ਜਿਹੜੇ ਸਟੂਡੈਂਟਸ TR ਲੈਂਦੇ ਸੀਗੇ ਟ੍ਰੇਡ ਪੜ੍ਹਾਈ ਕਰਨ ਤੋਂ ਬਾਅਦ ਜਾਂ ਡਿਪਲੋਮਾ ਵਗੈਰਾ ਦੀ ਪੜ੍ਹਾਈ ਕਰਨ ਤੋਂ ਬਾਅਦ, ਉਹਨਾਂ ਨੂੰ ਰਾਦਰ ਦੈਨ 1.5 ਸਾਲ ਦੀ TR ਦੇ ਉਹ 2 ਸਾਲ ਦੀ TR ਪ੍ਰੋਵਾਈਡ ਹੋ ਰਹੀ ਹੈ। ਹੁਣ ਇਹ ਸਿਰਫ ਟੈਂਪਰੇਰੀ ਪ੍ਰੋਵੀਜ਼ਨ ਹੈ 1 ਸਾਲ ਲਈ, ਕਿ ਜਿਹੜਿਆਂ ਨੂੰ ਹੁਣ TR ਪ੍ਰੋਵਾਈਡ ਹੋਏਗੀ ਡਿਪਲੋਮਾ ਹੋਲਡਰਸ ਵਗੈਰਾ ਨੂੰ, ਉਹਨਾਂ ਨੂੰ 2 ਸਾਲ ਦੀ ਪ੍ਰੋਵਾਈਡ ਹੋਏਗੀ। ਬਟ ਉਹ ਜਿਹੜੀ ਕਿ ਜਾਏ 2023 ਚ ਰੀਕਨਸੀਡਰ ਕੀਤਾ ਜਾਏਗਾ ਕਿ ਉਹਨੂੰ ਐਕਸਟੈਂਡ ਕਰਨਗੇ ਕਿ ਉਹ ਉੱਥੇ ਹੀ ਖਤਮ ਹੋ ਜਾਏਗਾ। ਪਰ ਇਸ ਐਕਸਟੈਂਸ਼ਨ ਜਾਂ ਰਿਪਲੇਸਮੈਂਟ ਵੀਜ਼ਾ ਦੀ ਜੇ ਆਪਾਂ ਗੱਲ ਕਰੀਏ, ਇਹ ਜਿਹੜੀ ਪ੍ਰੋਵੀਜ਼ਨ ਹੈ ਇਹ ਹਰ ਇੱਕ ਐਪਲੀਕੈਂਟ ਨੂੰ ਜਿਹੜੀ ਵੈਦਰ ਉਹ ਬੱਚਾ 2 ਸਾਲ ਲਈ TR ਲੈਂਦਾ ਜਿਹੜਾ ਕਿ ਉਹਨਾਂ ਦਾ ਬੈਚਲਰ ਤੋਂ ਬਾਅਦ ਹੁੰਦਾ ਹੈ, ਜਾਂ ਉਹ 1.5 ਸਾਲ ਦੀ ਉਹਨਾਂ ਦੇ ਕੋਲ TR ਸੀਗੀ ਜਿਹੜੀ ਕਿ ਉਹਨਾਂ ਨੇ ਟ੍ਰੇਡ ਕਰਕੇ ਲਿੱਤੀ ਸੀ, ਜੇ ਰਿਸਰਚ ਸੈਕਟਰ ਸੀਗਾ ਤਾਂ 3 ਸਾਲ ਦੀ, ਔਰ ਜੇ PhD ਸੈਕਟਰ ਸੀਗਾ ਤਾਂ 4 ਸਾਲ ਦੀ। ਸੋ ਤੁਸੀਂ ਇੱਕ ਤਰੀਕੇ ਲਾ ਲਓ ਕਿ 1.5 ਸਾਲ ਤੋਂ ਲੈ ਕੇ 4 ਸਾਲ ਤੱਕ ਦੀ ਇਹ TR ਦੀ ਓਪਰਚੁਨਿਟੀ ਇੱਕ ਸਟੂਡੈਂਟ ਨੂੰ ਅਵੇਲੇਬਲ ਹੋ ਸਕਦੀ ਹੈ। ਤੇ ਜਦੋਂ ਅਸੀਂ ਇਸ ਵੀਜ਼ਾ ਦੀ 485 ਦੀ ਗੱਲ ਕਰ ਰਹੇ ਹਾਂ ਜਾਂ ਰਿਪਲੇਸਮੈਂਟ ਵੀਜ਼ਾ ਦੀ, ਤੇ ਤੁਸੀਂ ਜ਼ਿਆਦਾ ਰਿਫਰ ਕਰ ਰਹੇ ਹੋ ਕਿ ਸਟੂਡੈਂਟਸ ਵਾਸਤੇ, ਕੀ ਸਿਰਫ ਤੇ ਸਿਰਫ ਇਹ ਜਿਹੜੇ ਕੋਵਿਡ ਦੇ ਦੌਰਾਨ ਸਟੂਡੈਂਟਸ ਇੱਥੇ ਆਏ ਸੀ, ਇਹ ਵੀਜ਼ਾ ਸਿਰਫ ਉਹਨਾਂ ਵਾਸਤੇ ਹੈ ਜਾਂ ਹੋਰ ਕੋਈ ਵੀ ਅਪਲਾਈ ਕਰ ਸਕਦਾ ਸੀ ਇਸ ਵੀਜ਼ੇ ਵਾਸਤੇ? ਸ਼ਮਾ ਜੀ ਬੇਸਿਕਲੀ ਇਹ ਵੀਜ਼ਾ ਸਿਰਫ ਕੋਵਿਡ ਅਫੈਕਟਡ ਐਪਲੀਕੈਂਟਸ ਲਈ ਹੈ। ਇਹ ਇਟ ਵਿਲ ਅਲਾਓ, ਜਿਹਨੂੰ ਕਹਿ ਸਕਦੇ ਹਾਂ ਵੀਜ਼ਾ ਹੋਲਡਰਸ ਜਿਹੜੇ ਸੀਗੇ TR ਵਾਲੇ, ਟੂ ਕਾਈਂਡ ਆਫ ਯੂਜ਼ ਦੈਟ ਲੋਸਟ ਟਾਈਮ ਜਿਹੜਾ ਕਿ ਉਹਨਾਂ ਦਾ ਆਸਟ੍ਰੇਲੀਆ ਦੇ ਵਿੱਚ ਕੋਵਿਡ ਦੇ ਦੌਰਾਨ ਆਸਟ੍ਰੇਲੀਆ ਦੇ ਵਿੱਚ ਜਿਹੜਾ ਉਹ ਰਹਿ ਕੇ ਐਕਸਪੀਰੀਅੰਸ ਗੇਨ ਕਰ ਸਕਦੇ, ਟਾਈਮ ਕਰ ਸਕਦੇ ਸੀ, ਫੁੱਲ ਟਾਈਮ ਵਰਕ ਦੀ ਓਪਰਚੁਨਿਟੀ ਨੂੰ ਯੂਜ਼ ਕਰ ਸਕਦੇ ਸੀਗੇ। ਉਹ ਖਤਮ ਹੋਣ ਕਰਕੇ ਉਹਨਾਂ ਨੂੰ ਇੱਕ ਤਰੀਕੇ ਦਾ ਇੱਕ ਇਹਨਾਂ ਨੇ ਐਕਸਟੈਂਸ਼ਨ ਦਿੱਤਾ ਹੈ ਕਿ ਤੁਸੀਂ ਹੁਣ ਦੁਬਾਰਾ ਤੋਂ ਟੈਨਿਓਰ ਨੂੰ ਯੂਜ਼ ਕਰ ਸਕਦੇ ਹੋ, ਪੂਰਾ ਦਾ ਪੂਰਾ ਰੀਸੈਟ ਆਫ ਵੀਜ਼ਾ ਹੋਊਗਾ। ਪਹਿਲਾਂ ਗੱਲਾਂ ਇਹ ਚੱਲ ਰਹੀਆਂ ਸੀਗੀਆਂ ਕਿ ਜਿੰਨੀ ਦੇਰ ਕਿਸੇ ਨੇ ਬਾਹਰ ਕੱਢ ਲਾਈ ਸੀਗੀ ਸਿਰਫ ਓਨਾ ਹੀ ਉਹਨਾਂ ਨੂੰ ਰਿਪਲੇਸਮੈਂਟ ਮਿਲੇਗਾ, ਪਰ ਹੁਣ ਇਹ ਚੀਜ਼ ਫਾਈਨਲ ਹੋ ਗਈ ਹੈ। ਇਮੀਗ੍ਰੇਸ਼ਨ ਨੇ ਕਿਹਾ ਕਿ ਇਹ ਟੋਟਲੀ ਜਿੰਨਾ ਵੀ ਤੁਹਾਡਾ ਵੀਜ਼ਾ ਓਰੀਜਨਲ ਟਾਈਮ ਸੀਗਾ ਵੀਜ਼ਾ ਦਾ, ਜੇ ਤੁਹਾਨੂੰ 1.5 ਸਾਲ ਦਾ ਵੀਜ਼ਾ ਮਿਲਿਆ ਸੀ ਤਾਂ ਤੁਹਾਨੂੰ 1.5 ਸਾਲ ਦਾ ਪੂਰਾ ਰਿਪਲੇਸਮੈਂਟ ਮਿਲੇਗਾ, ਜੇ 2 ਦਾ, 3 ਦਾ ਜਾਂ 4 ਦਾ ਉਹ ਤੁਹਾਨੂੰ ਮਿਲੇਗਾ। ਸੋ ਦਿਸ ਇਜ਼ ਹਾਊ ਇਟ ਇਜ਼ ਗੋਇੰਗ ਟੂ ਬੀ। ਸੋ ਜਿਹੜੇ ਵੀ ਸਟੂਡੈਂਟਸ ਜਿਹੜੇ ਨੇ ਉਹ ਰਿਪਲੇਸਮੈਂਟ ਵੀਜ਼ਾ ਲਾਂਚ ਕਰਨਗੇ, ਉਹਨਾਂ ਦਾ ਟੈਨਿਓਰ ਇੱਕ ਤਾਂ 2 ਮਤਲਬ ਪੂਰੇ ਦਾ ਪੂਰਾ ਦੁਬਾਰਾ ਤੋਂ ਰੀਸੈਟ ਹੋਏਗਾ। ਔਰ ਦੂਜੀ ਚੀਜ਼ ਇਹ ਹੋਏਗੀ ਕਿ ਇੱਕ ਤਰੀਕੇ ਨਾਲ ਓਰੀਜਨਲ ਵੀਜ਼ਾ ਦੇ ਵਾਂਗੂ ਹੀ ਉਹਨਾਂ ਨੂੰ ਇੱਕ ਓਪਰਚੁਨਿਟੀ ਮਿਲੇਗੀ। ਕਈਆਂ ਦੀ ਜਿਵੇਂ ਜੌਬ ਰੈਡੀ ਪ੍ਰੋਗਰਾਮ ਹੁੰਦਾ ਜਿਹੜਾ ਕਿ ਤੁਸੀਂ ਸਿਰਫ TR ਦੇ ਦੌਰਾਨ ਕਰ ਸਕਦੇ ਹੋ, ਪ੍ਰੋਫੈਸ਼ਨਲ ਈਅਰ ਹੁੰਦਾ ਜਿਹੜਾ ਕਿ ਸਿਰਫ ਤੁਸੀਂ TR ਦੇ ਦੌਰਾਨ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੂੰ ਜਿਹੜਾ ਉਹ ਵੀਜ਼ਾ ਹੈਲਪ ਕਰੇਗਾ ਉਹਨਾਂ ਨੂੰ ਕਾਈਂਡ ਆਫ ਇੱਕ ਤਰੀਕੇ ਰਿਜ਼ਿਊਮ ਕਰਨ। ਤੇ ਇਹਦੇ ਵਿੱਚ ਜਿਹੜੇ ਪਾਰਟਨਰਸ ਹੋਣਗੇ ਕਿ ਉਹ ਵੀ ਇਸ ਵੀਜ਼ੇ ਲਈ ਐਲੀਜੀਬਲ ਨੇ? ਡੈਫੀਨਿਟਲੀ ਸ਼ਮਾ ਜੀ ਪਾਰਟਨਰਸ ਵੀ ਇਹਦੇ ਚ ਐਲੀਜੀਬਲ ਨੇ। ਪਾਰਟਨਰਸ ਦਾ ਸਿਨੈਰੀਓ ਇਹ ਹੈ ਕਿ ਪਾਰਟਨਰ ਸਿਰਫ ਇਸੇ ਕੈਟਾਗਰੀ ਦੇ ਵਿੱਚ, ਹੁਣ ਕਈ ਕੇਸਿਸ ਚ ਕੀ ਹੋਇਆ ਸੀਗਾ ਕਿ ਜਿੱਦਾਂ ਕਿ ਐਪਲੀਕੈਂਟ ਜਿਹੜਾ ਹੈ ਕਿ ਬੇਸਿਕਲੀ ਮੈਂ ਪਹਿਲਾਂ ਇੱਕ ਕੁਇਕ ਤੁਹਾਨੂੰ ਕ੍ਰਾਈਟੇਰੀਆ ਦੱਸਦੀ ਆ, ਫਿਰ ਮੈਂ ਇੱਕ ਵਾਰੀ ਦੁਬਾਰਾ ਤੋਂ ਸੈਕੰਡਰੀ ਐਪਲੀਕੈਂਟ ਜਾਂ ਪਾਰਟਨਰ ਦੀ ਗੱਲ ਕਰਦੀ ਆ। ਇਹਨਾਂ ਨੇ ਕੀ ਕਰਿਆ, ਇਹਨਾਂ ਨੇ 2 ਆਪਸ਼ਨਸ ਕੱਢੀਆਂ ਨੇ। ਇਹਨਾਂ ਨੇ ਇਹ ਕਿਹਾ ਕਿ ਜੇ ਤਾਂ ਤੁਹਾਡਾ ਵੀਜ਼ਾ ਆਸਟ੍ਰੇਲੀਆ ਤੋਂ ਬਾਹਰ ਰਹਿੰਦੇ ਹੋਏ ਗ੍ਰਾਂਟ ਹੋਇਆ ਸੀਗਾ, ਫॉर एग्जांपल ਕਿ ਤੁਸੀਂ ਆਸਟ੍ਰੇਲੀਆ ਤੋਂ ਬਾਹਰ ਚਲੇ ਗਏ ਸੀਗੇ, ਮਾਰਚ ਜਦੋਂ ਬਾਰਡਰ ਬੰਦ ਹੋਏ ਤੁਸੀਂ ਉੱਥੇ ਹੀ ਫਸ ਗਏ, ਪਰ ਕਈ ਕੇਸਿਸ ਦੇ ਵਿੱਚ ਇਮੀਗ੍ਰੇਸ਼ਨ ਨੇ ਆਫਸ਼ੋਰ 'ਚ ਵੀਜ਼ਾ ਗ੍ਰਾਂਟ ਕਰਨਾ ਸ਼ੁਰੂ ਕਰਤਾ। ਹੁਣ ਜਦੋਂ ਉਹਨਾਂ ਨੇ ਆਫਸ਼ੋਰ ਦੇ ਵਿੱਚ ਬੈਠੇ ਸਟੂਡੈਂਟ ਨੂੰ ਵੀਜ਼ਾ ਗ੍ਰਾਂਟ ਕੀਤਾ ਤਾਂ ਉਹਨਾਂ ਨੇ ਇਹ ਕਿਹਾ ਕਿ ਇਨ ਸਪਾਈਟ ਆਫ ਦਾ ਫੈਕਟ ਕਿ ਤੁਹਾਡਾ ਵੀਜ਼ਾ ਆਫਸ਼ੋਰ ਦੇ ਵਿੱਚ ਬੈਠੇ ਹੋਏ ਗ੍ਰਾਂਟ ਹੋ ਗਿਆ, ਪਰ ਇਹ ਸਟਾਰਟ ਉਦੋਂ ਹੋਏਗਾ ਜਦੋਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਐਂਟਰ ਕਰੋਗੇ। ਸੋ ਜੇ ਤੁਹਾਨੂੰ 1.5 ਸਾਲ 2 ਸਾਲ ਤੇ 4 ਸਾਲ ਜਿੰਨੀ ਦੇਰ ਦਾ ਵੀ ਵੀਜ਼ਾ ਮਿਲਿਆ ਉਹ ਤੁਹਾਡਾ ਉਦੋਂ ਸਟਾਰਟ ਹੋਏਗਾ ਜਦੋਂ ਤੁਸੀਂ ਆਸਟ੍ਰੇਲੀਆ 'ਚ ਐਂਟਰ ਕਰੋਗੇ। ਹੁਣ ਉਸ ਕੇਸ ਦੇ ਵਿੱਚ ਕੁਝ ਲੋਕ ਸੀਗੇ ਜਿਨ੍ਹਾਂ ਨੂੰ ਐਗਜ਼ੈਂਪਸ਼ਨ ਮਿਲ ਗਈ, ਉਹਨਾਂ ਦੇ ਪਾਰਟਨਰ ਇੱਥੇ ਸੀ ਜਾਂ ਵਟਐਵਰ ਰੀਜ਼ਨਸ ਕਰਕੇ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੀ ਔਰ ਉਹ ਆਸਟ੍ਰੇਲੀਆ 'ਚ ਐਂਟਰ ਕਰਕੇ। ਹੁਣ ਉਹਨਾਂ ਦੇ ਕੇਸ ਵਿੱਚ ਜੋ 15 ਦਸੰਬਰ 2021 ਤੋਂ ਪਹਿਲਾਂ ਐਂਟਰ ਕਰ ਗਏ ਸੀਗੇ ਔਰ ਦੁਬਾਰਾ ਐਗਜ਼ਿਟ ਕਰ ਗਏ ਆਸਟ੍ਰੇਲੀਆ, ਫਿਰ ਉਹਨਾਂ ਨੂੰ ਇਹ ਰਿਪਲੇਸਮੈਂਟ ਵੀਜ਼ਾ ਮਿਲ ਸਕਦਾ ਹੈ। ਬਟ ਅਗਰ ਜੋ 15 ਦਸੰਬਰ ਤੋਂ ਪਹਿਲਾਂ 21 ਤੋਂ ਪਹਿਲਾਂ ਐਂਟਰ ਕਰ ਗਏ ਔਰ ਉਹਨਾਂ ਨੇ ਕੰਟਰੀ ਛੱਡੀ ਨਹੀਂ, ਆਸਟ੍ਰੇਲੀਆ ਦੇ ਵਿੱਚ ਹੀ ਰਹੇ, ਫਿਰ ਉਹਨਾਂ ਨੂੰ ਇਹ ਰਿਪਲੇਸਮੈਂਟ ਵੀਜ਼ਾ ਦੀ ਆਪਸ਼ਨ ਨਹੀਂ ਮਿਲੇਗੀ। ਨਾ ਉਹਨਾਂ ਦੇ ਸਪਾਊਸ ਨੂੰ ਮਿਲੇਗੀ ਦੁਬਾਰਾ ਰਿਪਲੇਸਮੈਂਟ ਵੀਜ਼ਾ ਦੀ ਆਪਸ਼ਨ, ਨਾ ਉਹਨਾਂ ਨੂੰ ਮਿਲੇਗੀ। ਦੂਜੇ ਕੇਸ ਦੇ ਵਿੱਚ
ਜਿਹੜਾ ਕਿ ਸਭ ਤੋਂ ਜ਼ਿਆਦਾ ਐਪਲੀਕੈਂਟਸ ਇਹਦੇ ਚ ਫਾਲ ਕਰਦੇ ਨੇ, ਉਹ ਬੜਾ ਸਿੰਪਲ ਐਂਡ ਸਟ੍ਰੇਟ ਫਾਰਵਰਡ ਹੈ। ਜਿਹੜੇ ਵੀ ਸਟੂਡੈਂਟਸ ਜਿਨ੍ਹਾਂ ਨੂੰ ਆਸਟ੍ਰੇਲੀਆ ਦੇ ਵਿੱਚ TR ਆਲਰੇਡੀ ਗ੍ਰਾਂਟ ਹੋ ਚੁੱਕੀ ਸੀਗੀ ਔਰ ਉਹ 1 ਫਰਵਰੀ 2020 ਤੋਂ ਲੈ ਕੇ 14 ਦਸੰਬਰ 2021 ਤੱਕ ਉਹ ਕੰਟਰੀ ਤੋਂ ਬਾਹਰ ਸੀਗੇ ਕਿਸੇ ਵੀ ਡਿਊਰੇਸ਼ਨ ਲਈ ਐਟ ਐਨੀ ਗਿਵਨ ਟਾਈਮ। ਜੇ ਲਾ ਕੇ ਚਲੋ ਤੁਸੀਂ ਕਿ ਵੀ ਉਹ ਉਰੋਂ ਇੰਡੀਆ ਚਲੇ ਗਏ ਸੀਗੇ ਬਟ ਜਾਂ ਪਾਕਿਸਤਾਨ ਚਲੇ ਗਏ ਸੀਗੇ ਬਟ ਉਹਨਾਂ ਪਤਾ ਚੱਲਾ ਵੀ ਬਾਰਡਰ ਬੰਦ ਹੋ ਰਹੇ ਨੇ, ਫਟਾਫਟ ਉਹ ਨੈਕਸਟ ਫਲਾਈਟ ਲੈ ਕੇ ਆ ਗਏ, ਤਾਂ ਉਹ ਹਾਰਡਲੀ 1-2 ਦਿਨ ਹੀ ਸਿਰਫ ਬਾਹਰ ਸੀਗੇ from 1st of February to 14th of December 2021, 1st of February 2020 to 14th of December 2021। ਇਵਨ ਉਹਨਾਂ ਨੂੰ ਵੀ ਇਹ ਪੂਰੇ ਦਾ ਪੂਰਾ ਰੀਸੈਟ ਮਿਲੇਗਾ। ਸੋ ਇੱਕ ਤਰੀਕੇ ਉਹਨਾਂ ਨੂੰ ਇੱਕ ਤਰੀਕੇ ਪੂਰੀ ਦੀ ਪੂਰੀ TR ਦੁਬਾਰਾ ਮਿਲ ਜਾਏਗੀ। ਮਤਲਬ ਕਿ ਜੇ ਮੈਂ ਫॉर ਐਗਜ਼ਾਮਪਲ ਤੁਹਾਨੂੰ ਇੱਕ ਐਗਜ਼ਾਮਪਲ ਦੱਸਦੀ ਹਾਂ ਵੀ ਕੋਈ ਐਪਲੀਕੈਂਟ ਸੀਗੀ ਜਿਹਦਾ ਵੀਜ਼ਾ ਗ੍ਰਾਂਟ ਹੋਇਆ ਦਸੰਬਰ 2019 ਚ। ਦਸੰਬਰ 2019 ਤੋਂ ਬਾਅਦ ਬੱਚੇ ਯੂਜੂਅਲੀ ਕੀ ਕਰਦੇ ਨੇ, ਜੀ TR ਗ੍ਰਾਂਟ ਹੋਈ ਹੈ, ਪੜ੍ਹਾਈ ਖਤਮ ਹੋਈ ਹੈ, ਹੁਣ ਅਸੀਂ ਆਪਣੀ ਫੈਮਿਲੀ ਨੂੰ ਮਿਲਣ ਜਾਵਾਂਗੇ। ਉਹ ਆਪਣਾ ਕੰਟਰੀ ਚਲੇ ਗਏ। ਉੱਥੇ ਜਾ ਕੇ ਉਹਨਾਂ ਨੂੰ ਇਹ ਰਿਅਲਾਈਜ਼ ਹੋਇਆ ਕਿ ਅਸੀਂ ਹਲੇ ਮਹੀਨਾ ਡੇਢ ਹੀ ਹੋਇਆ ਸਾਨੂੰ ਆਏ ਹੋਏ, ਬਟ ਬਿਕੋਜ਼ ਦ ਬੋਰਡਰਸ ਆਰ ਕਲੋਜ਼ਿੰਗ ਅਸੀਂ ਵਾਪਸ ਜਾਣਾ ਹੈ। ਉਹ 5 ਫਰਵਰੀ ਨੂੰ ਵਾਪਸ ਆ ਗਏ ਫॉर ਐਗਜ਼ਾਮਪਲ। ਸੋ ਈਵਨ ਇਫ ਦੇ ਵਰ ਆਊਟਸਾਈਡ ਆਫ ਆਸਟ੍ਰੇਲੀਆ ਓਨਲੀ ਫॉर 5 ਡੇਜ਼ ਔਰ ਉਸ ਤੋਂ ਬਾਅਦ ਉਹ ਥਰੂ ਆਊਟ ਦੇਰ TR ਆਸਟ੍ਰੇਲੀਆ ਚ ਰਹੇ, ਉਹਨਾਂ ਨੂੰ ਵੀ ਰੀਸੈਟ ਮਿਲ ਰਿਹਾ ਇੱਕ ਤਰੀਕੇ ਦਾ ਦੁਬਾਰਾ ਤੋਂ ਪੂਰੇ ਦਾ ਪੂਰਾ 2 ਸਾਲ ਜਾਂ 3 ਸਾਲ ਜਿੰਨਾ ਵੀ ਉਹਨਾਂ ਦਾ ਪੀਰੀਅਡ ਸੀਗਾ, ਟਾਈਮ ਪੀਰੀਅਡ ਸੀਗਾ। ਹੁਣ ਇਹਨਾਂ ਕੇਸਿਸ ਦੇ ਵਿੱਚ ਇਹ ਦੇਖਿਆ ਗਿਆ ਕਿ ਕੁਝ ਲੋਕ ਜਿਹੜੇ ਨੇ ਉਹ ਉੱਥੇ ਸ਼ਾਦੀ ਕਰਨ ਗਏ ਸੀਗੇ ਆਫਸ਼ੋਰ, ਜਿਹੜੇ ਉੱਥੇ ਵਿਆਹ ਕਰਨ ਗਏ ਸੀਗੇ ਔਰ ਉਹ ਉਸ ਕੈਟੇਗਰੀ ਵਨ ਆਫ ਦ ਟੂ ਕੈਟੇਗਰੀਜ਼ ਦੇ ਅੰਡਰ ਫਾਲ ਕਰਦੇ ਨੇ, ਜਾਂ ਫਿਰ ਉਹਨਾਂ ਨੂੰ ਆਫਸ਼ੋਰ ਦੇ ਵਿੱਚ ਵੀਜ਼ਾ ਗ੍ਰਾਂਟ ਹੋਇਆ ਜਾਂ ਔਨਸ਼ੋਰ ਚ ਗ੍ਰਾਂਟ ਹੋਇਆ ਔਰ ਉਹ ਉਸ ਟਾਈਮ ਦੇ ਵਿੱਚ ਬਾਹਰ ਸੀਗੇ ਕਿਸੇ ਟਾਈਮ ਚ ਵੀ, ਤੇ ਉਹਨਾਂ ਨੂੰ ਰੀਸੈਟ ਮਿਲ ਰਿਹਾ ਤਾਂ ਉਹਨਾਂ ਦੇ ਵੀ ਪਾਰਟਨਰ ਨੂੰ ਵੀ ਰੀਸੈਟ ਮਿਲੇਗਾ। ਬਟ ਕਈ ਕੇਸਿਸ ਦੇ ਵਿੱਚ ਇਹ ਹੋਇਆ ਸੀਗਾ ਕਿ ਆਸਟ੍ਰੇਲੀਆ ਮਤਲਬ ਜਿਹੜੇ ਐਪਲੀਕੈਂਟਸ ਨੇ ਉਹ ਇਹਨਾਂ ਦੋਨਾਂ ਚੋਂ ਕਿਸੇ ਕੈਟੇਗਰੀ ਚ ਫਾਲ ਨਹੀਂ ਕਰਦੇ। ਉਹਨਾਂ ਦੀ ਸ਼ਾਦੀ ਹੋ ਗਈ ਸੀਗੀ, ਪੋਸੀਬਲੀ ਉਹ ਜਨਵਰੀ ਤੋਂ ਪਹਿਲਾਂ ਹੀ ਵਾਪਸ ਆ ਗਏ ਸੀਗੇ ਔਰ ਉਹ ਫਰਵਰੀ 1 2020 ਤੋਂ ਲੈ ਕੇ 14 ਦਸੰਬਰ 2021 ਤੱਕ ਆਸਟ੍ਰੇਲੀਆ ਦੇ ਵਿੱਚ ਹੀ ਸੀਗੇ ਔਰ ਉਹਨਾਂ ਦੀ TR ਖਤਮ ਹੋ ਗਈ ਆ, ਹੋਣ ਵਾਲੀ ਹੈ, ਪਰ ਉਹਨਾਂ ਦੇ ਪਾਰਟਨਰ ਨੂੰ TR ਮਿਲੀ ਔਰ ਉਹ ਕਦੇ ਆਸਟ੍ਰੇਲੀਆ ਐਂਟਰ ਨਹੀਂ ਕਰ ਪਾਇਆ ਬਿਕੋਜ਼ ਬਾਰਡਰ ਕਲੋਜ਼ਰ ਸੀਗਾ। ਉਸ ਕੇਸ ਦੇ ਵਿੱਚ ਪਾਰਟਨਰ ਨੂੰ ਦੁਬਾਰਾ ਤੋਂ ਵੀਜ਼ਾ ਨਹੀਂ ਮਿਲੇਗਾ। ਸੋ ਪਾਰਟਨਰ ਨੂੰ ਵੀਜ਼ਾ ਸਿਰਫ ਤਾਂ ਹੀ ਮਿਲੇਗਾ ਜੇ ਪ੍ਰਾਇਮਰੀ ਐਪਲੀਕੈਂਟ ਰਿਪਲੇਸਮੈਂਟ ਵੀਜ਼ਾ ਦੇ ਲਈ ਕੁਆਲੀਫਾਈ ਕਰਦਾ। ਜੇ ਪ੍ਰਾਇਮਰੀ ਐਪਲੀਕੈਂਟ ਕੁਆਲੀਫਾਈ ਨਹੀਂ ਕਰਦਾ ਦੈਟ ਮੀਨਸ ਵੀ ਪਾਰਟਨਰ ਨੂੰ ਵੀ ਨਹੀਂ ਮਿਲੇਗਾ। ਸੋ ਅਸੀਂ ਇਹਦੇ ਵਿੱਚ ਗੱਲ ਕਰ ਰਹੇ ਹਾਂ ਕਿ ਕਿਹੜੇ ਲੋਕ ਅਪਲਾਈ ਕਰ ਸਕਦੇ ਆ, ਕਿਹੜੇ ਇਹਦੇ ਵਾਸਤੇ ਐਲੀਜੀਬਲ ਹੈਗੇ ਆ। ਕੋਈ ਇਹੋ ਜਿਹੀ ਵੀ ਕੈਟੇਗਰੀ ਹੈਗੀ ਆ ਜਿਨ੍ਹਾਂ ਤੇ ਇਹ ਵਾਲਾ ਵੀਜ਼ਾ ਬਿਲਕੁਲ ਉਹ ਅਪਲਾਈ ਹੀ ਨਹੀਂ ਕਰ ਸਕਦੇ? ਡੈਫੀਨਿਟਲੀ ਜੀ। ਸਭ ਤੋਂ ਪਹਿਲੀ ਤਾਂ ਇਹ ਉਹੀ ਚੀਜ਼ ਆ ਜਾਂਦੀ ਹੈ ਕਿ ਜਿਹੜੇ ਲੋਕ ਆਸਟ੍ਰੇਲੀਆ ਦੇ ਵਿੱਚ ਆਲਰੇਡੀ ਸੈਕੰਡ TR ਅਵੇਲ ਕਰ ਚੁੱਕੇ ਸੀਗੇ। ਹੁਣ ਇੱਕ ਹੋਰ ਕਾਫੀ ਗੱਲ ਚੱਲੀ ਸੀਗੀ ਕਿ ਆਸਟ੍ਰੇਲੀਆ ਨੇ TR ਦੀ ਐਕਸਟੈਂਸ਼ਨ ਦੇਣੀ ਸ਼ੁਰੂ ਕਰਤੀ ਹੈ। TR ਤਾਂ ਇੱਕੇ ਵਾਰੀ ਮਿਲਦੀ ਹੈ, ਪਰ ਐਕਸਟੈਂਸ਼ਨ ਇਹਨਾਂ ਨੇ ਇਹ ਕਰਿਆ ਸੀਗਾ ਕਿ ਜਿਹੜੇ ਸਟੂਡੈਂਟਸ ਰੀਜਨਲ ਯੂਨੀਵਰਸਿਟੀ ਚ ਪੜ੍ਹਦੇ ਰਹੇ ਨੇ ਪੂਰਾ ਥਰੂ ਆਊਟ ਦੇਅਰ ਸਟੱਡੀ 2 ਸਾਲ ਜਾਂ ਜ਼ਿਆਦਾ, ਔਰ ਥਰੂ ਆਊਟ ਦੇਅਰ ਸਟੱਡੀ ਉਹ ਰੀਜਨਲ ਚ ਰਿਹਾਇਸ਼ ਔਰ ਕੰਮ ਵੀ ਰੱਖਿਆ ਉਹਨਾਂ ਨੇ ਮੇਨਟੇਨ, ਤਾਂ ਉਹਨਾਂ ਨੂੰ ਇੱਕ ਆਪਸ਼ਨ ਮਿਲੀ ਸੀਗੀ ਕਿ ਤੁਸੀਂ ਜੇ TR ਆਪਣੀ 2 ਸਾਲ ਦੀ ਰੀਜਨਲ ਏਰੀਆ ਚ ਹੀ ਸਪੈਂਡ ਕਰਦੇ ਹੋ ਤਾਂ ਤੁਹਾਨੂੰ 1 ਜਾਂ 2 ਸਾਲ ਦੀ ਐਕਸਟੈਂਸ਼ਨ ਮਿਲੇਗੀ ਡਿਪੈਂਡਿੰਗ ਔਨ ਤੁਹਾਡੀ ਪੜ੍ਹਾਈ ਕਿੱਥੇ ਦੀ ਸੀਗੀ। ਹੁਣ ਜੇ ਉਸ ਟਾਈਮ ਤੇ ਕੋਈ ਸਟੂਡੈਂਟ ਜਿਹੜਾ ਰਿਪਲੇਸਮੈਂਟ ਵੀਜ਼ਾ ਦੀ ਗੱਲ ਕਰੀਏ ਉਹ ਐਕਸਟੈਂਸ਼ਨ ਦੇ ਉੱਤੇ ਸੀਗਾ, ਸੈਕੰਡ ਵਾਲੇ ਵੀਜ਼ਾ ਤੇ ਐਕਸਟੈਂਡ ਕਰਵਾਇਆ ਹੋਇਆ ਸੀਗਾ ਬਿਕੋਜ਼ ਉਹਦੀ ਰੀਜਨਲ ਰਿਹਾਇਸ਼ ਕਰਕੇ, ਉਹਨਾਂ ਨੂੰ ਰਿਪਲੇਸਮੈਂਟ ਵੀਜ਼ਾ ਨਹੀਂ ਮਿਲੇਗਾ ਚਾਹੇ ਉਹ ਵਨ ਆਫ ਦ ਟੂ ਲਾਈਕ ਕੈਟੇਗਰੀ ਚ ਫਾਲ ਕਰਦੇ। ਮਤਲਬ ਵੀ ਉਹਨਾਂ ਨੇ ਰਿਪਲੇਸਮੈਂਟ ਵੀਜ਼ਾ ਪਾ ਕੇ ਉਹ ਆਫਸ਼ੋਰ ਚਲੇ ਗਏ, ਆਫਸ਼ੋਰ ਚ ਉਹਨਾਂ ਦਾ ਰਿਪਲੇਸਮੈਂਟ ਵੀਜ਼ਾ ਗ੍ਰਾਂਟ ਹੋਇਆ ਪਰ ਉਹ ਕਦੇ ਆ ਨਹੀਂ ਸਕੇ, ਦੇ ਡੋਨਟ ਕੁਆਲੀਫਾਈ। ਜਾਂ ਫਿਰ ਉਹ ਉਸ ਟਾਈਮ ਤੇ ਆਫਸ਼ੋਰ ਵਿਜ਼ਿਟ ਕਰਨ ਗਏ ਸੀਗੇ ਬਟ ਉਹ ਟਾਈਮ ਸਿਰ ਵਾਪਸ ਆ ਗਏ ਔਰ ਉਹਨਾਂ ਨੂੰ ਵੀਜ਼ਾ ਪਹਿਲੇ ਹੀ ਆਲਰੇਡੀ ਐਕਸਟੈਂਸ਼ਨ ਗ੍ਰਾਂਟ ਹੋਇਆ ਸੀਗਾ, ਅਗੇਨ ਉਹ ਕੁਆਲੀਫਾਈ ਨਹੀਂ ਕਰਨਗੇ। ਦੂਜੀ ਔਰ ਸਭ ਤੋਂ ਇੰਪੋਰਟੈਂਟ ਕੈਟੇਗਰੀ ਇਹ ਹੈ ਜਿਹੜੇ ਸਟੂਡੈਂਟਸ ਦਾ TR ਕਿਸੇ ਵੀ ਰੀਜ਼ਨ ਕਰਕੇ ਕੈਂਸਲ ਹੋ ਗਈ ਸੀਗੀ। ਹੁਣ ਅਸੀਂ ਕਈ ਵਾਰੀ ਇਹ ਗੱਲ ਕਰੀਏ ਕਿ ਸਟੂਡੈਂਟਸ ਜੇ ਜਾਂ ਐਪਲੀਕੈਂਟਸ ਜੇ ਆਪਣੇ ਵੀਜ਼ਾ ਨੂੰ ਚੈੱਕ ਕਰਨ ਤਾਂ ਉਹਦੇ ਚ ਉਹਨਾਂ ਨੂੰ ਵੀਜ਼ਾ ਦੀ ਕੰਡੀਸ਼ਨਸ ਆਉਂਦੀਆਂ ਨੇ ਔਰ ਜਿਹੜੀ TR ਹੈ ਉਹਦੇ ਚ ਇੱਕ ਸਭ ਤੋਂ ਇੰਪੋਰਟੈਂਟ ਕੰਡੀਸ਼ਨ ਹੁੰਦੀ ਹੈ ਵੀ ਤੁਸੀਂ ਆਪਣੀ ਹੈਲਥ ਇੰਸ਼ੋਰੈਂਸ ਮੇਨਟੇਨ ਕਰ। ਮੋਸਟ ਆਫ ਦੇ ਕੇਸਿਸ ਚ ਕਦੇ ਦੇਖਿਆ ਨਹੀਂ ਗਿਆ ਕਿ ਉਹਦੇ ਬੇਸਿਸ ਤੇ ਆ ਕੇ ਵੀਜ਼ਾ ਕੈਂਸਲ ਹੋਏ, ਪਰ ਕਦੇ ਆਡਿਟ ਹੋਏ, ਕਦੇ ਪ੍ਰੋਬਲਮ ਆਏ ਤਾਂ ਵੀਜ਼ਾ ਕੈਂਸਲ ਹੋ ਸਕਦਾ ਹੈ ਜੇ ਤੁਸੀਂ ਕੰਡੀਸ਼ਨ ਬ੍ਰੀਚ ਕਰ ਰਹੇ ਹੋ। ਹੁਣ ਲੇਟਲੀ ਮੈਨੂੰ ਇਹ ਸੁਣਨ ਚ ਆਇਆ ਸੀਗਾ ਕੁਝ ਸਟੂਡੈਂਟਸ, ਜਿਹੜਾ ਕਿ ਬਹੁਤ ਗਲਤ ਔਰ ਰਿਸਕੀ ਕੰਮ ਹੈ, ਉਹ ਕੀ ਕਰ ਰਹੇ ਸੀਗੇ ਪੈਸੇ ਬਚਾਉਣ ਦੇ ਚੱਕਰ ਚ TR ਪਾਉਣ ਲੱਗੇ ਹੈਲਥ ਇੰਸ਼ੋਰੈਂਸ ਲੈ ਲੈਂਦੇ ਸੀਗੇ ਬਿਕੋਜ਼ ਉਹ ਮੰਥ ਟੂ ਮੰਥ ਪੇਮੈਂਟ ਜਾਂਦੀ ਸੀ ਹੈਲਥ ਇੰਸ਼ੋਰੈਂਸ ਦੀ, ਤਾਂ ਜਿੱਦਾਂ ਹੀ TR ਗ੍ਰਾਂਟ ਹੁੰਦੀ ਸੀ ਉਦੋਂ ਬੰਦ ਕਰ ਦਿੰਦੇ ਸੀ ਔਰ ਜਦੋਂ ਅਖੀਰਲੇ ਲਾਸਟ 2-3 ਮੰਥਸ ਰਹਿ ਦੁਬਾਰਾ ਤੋਂ ਉਹਨੂੰ ਰਿਵਾਈਵ ਕਰ ਲੈਂਦੇ ਸੀਗੇ। So again that is the reason for a cancellation ਕਿਉਂਕਿ ਉਹਨਾਂ ਨੇ ਕੰਡੀਸ਼ਨ ਬ੍ਰੀਚ ਕਰੀ ਹੈ। ਬਟ
ਕਈ ਕੇਸਿਸ 'ਚ ਏਦਾਂ ਹੋਇਆ ਸੀਗਾ ਸ਼ਮਾ ਜੀ ਕਿ ਆਈ ਥਿੰਕ ਤੁਹਾਨੂੰ ਯਾਦ ਹੈ ਇੱਕ ਕੇਸ ਹਾਈਲਾਈਟ ਹੋਇਆ ਸੀਗਾ ਜਿਹਦੇ 'ਚ ਬੱਚੇ ਨੇ ਇੰਡੀਆ ਤੋਂ ਇਮੀਗ੍ਰੇਸ਼ਨ ਮਿਨਿਸਟਰ ਨੂੰ ਬੜੀ ਚਿੱਠੀਆਂ ਲਿਖੀਆਂ ਸੀਗੀਆਂ ਕਿ ਵੀ ਸਾਨੂੰ ਪਲੀਜ਼ ਆਸਟ੍ਰੇਲੀਆ ਆਉਣ ਦਾ ਮੌਕਾ ਦਿਓ, ਸਾਡੀ ਟੀਆਰ ਖਰਾਬ ਹੋ ਰਹੀ ਹੈ, ਔਰ ਉਹਨੂੰ ਵਿਚਾਰੇ ਨੂੰ ਕੰਪਲੀਟਲੀ ਉਹਨਾਂ ਨੇ ਮਨਾ ਕਰਤਾ ਸੀਗਾ। ਤਾਂ ਵਿਚਾਰੇ ਨੇ ਡਿਸਅਪੋਇੰਟਮੈਂਟ 'ਚ ਜਾਂ ਗੁੱਸੇ 'ਚ ਜਿੱਦਾਂ ਵੀ ਆਪਾਂ ਕਹਿ ਲਈਏ ਆ ਕੇ ਉਹਨੇ ਕਿਹਾ ਸੀ ਕਿ ਠੀਕ ਹੈ ਜੇ ਤੁਸੀਂ ਮੇਰੀ ਸਾਨੂੰ ਆਸਟ੍ਰੇਲੀਆ 'ਚ ਆ ਕੇ ਯੂਜ਼ ਨਹੀਂ ਕਰਨ ਦੇ ਸਕਦੇ ਫਿਰ ਮੇਰਾ ਵੀਜ਼ਾ ਕੈਂਸਲ ਕਰ ਦਿਓ, ਵੀ ਦਿੱਤਾ ਵੀ ਕਿਉਂ ਆਇਆ ਤੁਸੀਂ। ਉਹਨਾਂ ਨੇ ਕਿਹਾ ਓਕੇ ਯੂ ਫਾਰਮਲੀ ਰਿਕੁਐਸਟਡ ਅਸ ਟੂ ਕੈਂਸਲ ਯੋਰ ਵੀਜ਼ਾ ਸੋ ਵੀ ਆਰ ਗੋਇੰਗ ਟੂ ਕੈਂਸਲਿੰਗ ਯੋਰ ਵੀਜ਼ਾ ਐਜ਼ ਪਰ ਯੋਰ ਰਿਕੁਐਸਟ। ਉਹਦਾ ਵੀਜ਼ਾ ਕੈਂਸਲ ਹੋ ਗਿਆ ਸੀਗਾ। ਔਰ ਇਹ ਹੋਰ ਇੱਕ ਬਹੁਤ ਸਾਰੇ ਕੇਸਿਸ ਕਈਆਂ 'ਚ ਇਹੋ ਜਿਹਾ ਹੋਇਆ ਸੀਗਾ, ਫਰਸਟ੍ਰੇਸ਼ਨ ਦੇ ਮਾਰੇ ਸਟੂਡੈਂਟਸ ਨੇ ਲਿਖਿਆ ਔਰ ਉਹਨਾਂ ਦਾ ਵੀਜ਼ਾ ਕੈਂਸਲ ਹੋਇਆ। ਉਹ ਕੈਂਸਲੇਸ਼ਨ ਨੂੰ ਉਹਨਾਂ ਨੇ ਐਗਜ਼ੈਂਪਟ ਕਰਤਾ ਹੈ। That means even though ਜਿਹੜੇ ਬੱਚੇ ਕੈਂਸਲਡ ਵੀਜ਼ਾ ਦੇ ਉੱਪਰ ਸੀਗੇ ਜਿਨ੍ਹਾਂ ਦਾ 485 ਕੈਂਸਲ ਹੋ ਗਿਆ ਸੀਗਾ ਉਹ ਨਹੀਂ ਇਸ ਚੀਜ਼ ਲਈ ਕੁਆਲੀਫਾਈ ਕਰਦੇ, ਪਰ ਜੇ ਉਹਨਾਂ ਦਾ ਵੀਜ਼ਾ ਇਨ ਰਾਈਟਿੰਗ ਉਹਨਾਂ ਨੇ ਪਰਸਨਲੀ ਆਪ ਰਿਕੁਐਸਟ ਕਰਕੇ ਕੈਂਸਲ ਕਰਵਾਇਆ ਸੀਗਾ ਤਾਂ ਫਿਰ ਉਹਨਾਂ ਨੂੰ ਇਹ ਚੀਜ਼ ਦੀ ਐਗਜ਼ੈਂਪਸ਼ਨ ਹੈ, ਉਹ ਰਿਪਲੇਸਮੈਂਟ ਵੀਜ਼ਾ ਪਾ ਸਕਦੇ ਨੇ, ਉਹ ਕੁਆਲੀਫਾਈ ਕਰਦੇ ਨੇ। ਇੱਕ ਹੋਰ ਕੇਸ ਦੇ ਹਿਸਾਬ ਨਾਲ ਜੇ ਕਿਸੇ ਦਾ ਵੀਜ਼ਾ ਕੈਂਸਲ ਹੋਇਆ ਬਟ ਉਹਨਾਂ ਨੇ ਅਪੀਲ ਪਾਈ, ਟ੍ਰਾਈਬਿਊਨਲ 'ਚ ਅਪੀਲ ਕਰਦੇ ਹੁੰਦੇ ਆ ਸਾਡਾ ਵੀਜ਼ਾ ਰਿਫਿਊਜ਼ ਜਾਂ ਕੈਂਸਲ ਹੋਇਆ ਔਰ ਅਪੀਲ ਜਿੱਤ ਗਏ, ਉਸ ਕੇਸ ਦੇ ਵਿੱਚ ਵੀ ਉਹ ਰਿਪਲੇਸਮੈਂਟ ਵੀਜ਼ਾ ਪਾ ਸਕਦੇ ਨੇ। ਸੋ ਕੈਂਸਲੇਸ਼ਨ ਸਿਰਫ ਉਸੇ ਕੇਸ ਦੇ ਵਿੱਚ ਸਟੂਡੈਂਟ ਜੇ ਕੈਂਸਲਡ ਵੀਜ਼ਾ ਹੈ ਉਹ ਨਹੀਂ ਰਿਪਲੇਸਮੈਂਟ ਵੀਜ਼ਾ ਯੂਜ਼ ਕਰ ਸਕਦਾ ਜਿਹਦੇ 'ਚ ਨਾ ਉਹਨੇ ਆਪਣੇ ਆਪ ਵੋਲੰਟਰੀ ਕੈਂਸਲੇਸ਼ਨ ਕਰਵਾਈ ਨਾ ਹੀ ਟ੍ਰਾਈਬਿਊਨਲ 'ਚ ਕੇਸ ਜਿੱਤਿਆ। ਠੀਕ ਹੈ ਜੀ। ਤੇ ਇਸ ਵੀਜ਼ਾ ਦੀ ਫੀ ਬਾਰੇ ਵੀ ਜ਼ਰੂਰ ਦੱਸ ਦਿਓ ਕਿ ਕਿੰਨੀ ਫੀਸ ਹੁੰਦੀ ਹੈ। ਇਹਨਾਂ ਨੇ ਸ਼ਮਾ ਜੀ 1 ਜੁਲਾਈ ਤੋਂ ਵੈਸੇ ਵੀ ਸਾਰੀ ਫੀਸ ਵਧਾਤੀਆਂ ਨੇ ਅਰਾਊਂਡ ਅਬਾਊਟ 3% ਫੀ ਇੱਕ ਤਰੀਕੇ ਲਾ ਕੇ ਚਲੋ ਤੁਸੀਂ ਇਨਕਰੀਜ਼ ਹੋਈ ਹੈ। ਸੋ ਐਟ ਦਿਸ ਸਟੇਜ ਅੱਜ ਦੀ ਘੜੀ 'ਚ ਜੇ ਕੋਈ ਟੀਆਰ ਪਾਉਂਦਾ ਹੈ ਤਾਂ ਉਹਨਾਂ ਦੀ ਫੀ ਲੱਗਦੀ ਹੈ $1680 ਪਲੱਸ ਕਾਰਡ ਸਰਚਾਰਜ, Australian 1680 plus card surcharge. But from 1 July, that is when this visa is going to be implemented. 1 ਜੁਲਾਈ ਸ਼ੁਰੂ ਹੋਣਾ ਹੈ। ਜੇ ਅੱਜ ਕੋਈ ਕੁਆਲੀਫਾਈ ਕਰਦਾ ਉਹ ਅੱਜ ਨਹੀਂ ਪਾ ਸਕਦਾ ਐਪਲੀਕੇਸ਼ਨ, ਉਹਨਾਂ ਦੀ ਐਪਲੀਕੇਸ਼ਨ ਇਨਵੈਲਿਡ ਹੋ ਜਾਏਗੀ। ਸੋ 1 ਜੁਲਾਈ ਤੋਂ ਫੀਸ ਹੋ ਜਾਣੀ ਹੈ $1730, $1730 plus the card surcharge for primary applicant, $865 for secondary applicant, adult applicant, and $435 per minor additional applicant. So this is the fee. ਤਨਵੀ ਜੀ ਜਿਸ ਹਿਸਾਬ ਨਾਲ ਗਰੋਸਰੀ ਦੀਆਂ ਪ੍ਰਾਈਸਿਸ ਵਧੀਆਂ ਐਂਡ ਪੈਟਰੋਲ ਤੇ ਡੀਜ਼ਲ ਦੀਆਂ ਉਸ ਹਿਸਾਬ ਨਾਲ ਵੇਖਿਆ ਜਾਏ ਤੇ ਵੀਜ਼ਾ ਫੀ ਜਿਹੜੀ ਹੈ ਨਹੀਂ ਵਧੀ। Fair, thankfully, Shama ji, thankfully. I mean, I remember, I'm talking about good, 2011 ਦੀ ਗੱਲ ਕਰਦੀ ਆ ਮੁਝੇ। There was a very close family member of mine ਜਿਨ੍ਹਾਂ ਨੇ ਪਾਰਟਨਰ ਵੀਜ਼ਾ ਲਾਇਆ ਸੀਗਾ। I think they paid hardly $2000 ਅਰਾਊਂਡ, ਉਹ $2,500 ਉਹਨਾਂ ਨੇ ਉਦੋਂ ਪੇ ਕਰਿਆ ਸੀਗਾ। ਅੱਜ ਦੀ ਘੜੀ 'ਚ ਪਾਰਟਨਰ ਵੀਜ਼ਾ ਦੀ ਫੀ $8085 ਹੈ। ਸੋ ਵੀਜ਼ਾ ਤੇ ਡਿਪੈਂਡ ਕਰਦਾ ਹੈ, ਉਹਨਾਂ ਨੂੰ ਪਤਾ ਹੈ ਵੀ ਹਾਂ ਜੀ ਕਿੰਨਾ ਜ਼ਰੂਰੀ ਬੰਦੇ ਨੂੰ ਇੱਥੇ ਲਿਆਉਣਾ, ਉਹਨਾਂ ਹੀ ਉਹਦੇ ਤਾਂ ਜ਼ਿਆਦਾ ਉਹਦਾ ਫਾਇਦਾ ਚੱਕੋ। ਬਿਲਕੁਲ ਹਾਂਜੀ। ਤੇ ਸਾਡੇ ਨਾਲ ਇੱਥੇ ਜੁੜੇ ਹੋਏ ਨੇ ਸੁਖਦੀਪ ਕੌਰ ਜੀ ਤੇ ਉਹ ਪੁੱਛ ਰਹੇ ਨੇ ਕਿ ਅਕੋਰਡਿੰਗ ਟੂ ਕਮਿੰਗ ਟੂ ਨਿਊ ਰੂਲਸ ਐਨੀ ਚਾਂਸ ਆਫ ਪੀਆਰ ਆਫਟਰ ਡਿਪਲੋਮਾ ਆਫ अर्ਲੀ ਚਾਈਲਡਹੁੱਡ ਐਜੂਕੇਸ਼ਨ ਐਂਡ ਕੇਅਰ। ਦੇਖੋ ਸੁਖਦੀਪ ਜੀ, ਡਿਪਲੋਮਾ ਆਫ अर्ਲੀ ਚਾਈਲਡਹੁੱਡ ਕੇਅਰ ਜਿਹੜਾ ਹੁੰਦਾ ਹੈ ਉਹ ਯੂਜੂਅਲੀ ਜਿਹੜਾ ਹੁੰਦਾ ਉਹ ਬੈਚਲਰ ਤੋਂ ਨੀਚੇ ਦੀ ਕੁਆਲੀਫਿਕੇਸ਼ਨ ਹੁੰਦੀ ਹੈ ਔਰ ਉਹਦੇ 'ਚ ਜਿਹੜੀ ਆਕੂਪੇਸ਼ਨ ਨਿਕਲਦੀ ਹੈ ਉਹ ਚਾਈਲਡ ਕੇਅਰ ਸੈਂਟਰ ਮੈਨੇਜਰ ਦੀ ਮੇਨਲੀ ਨਿਕਲਦੀ ਹੈ, ਜਿਹੜੀ ਕਿ ਜੇ ਆਪਾਂ ਪੀਆਰ ਦੀ ਲਿਸਟ ਦੇ ਹਿਸਾਬ ਨਾਲ ਗੱਲ ਕਰੀਏ ਉਹਦੇ ਵਿੱਚ ਅਸੈਸਮੈਂਟ ਲੈਣੀ ਥੋੜੀ ਜਿਹੀ ਔਖੀ ਹੁੰਦੀ ਹੈ ਕਿਉਂਕਿ ਉਹ ਟੋਟਲੀ ਐਕਸਪੀਰੀਅੰਸ ਬੇਸਡ ਅਸੈਸਮੈਂਟ ਹੁੰਦੀ ਹੈ। ਤੁਹਾਨੂੰ ਉਸੇ ਪੋਜੀਸ਼ਨ ਤੇ ਕੰਮ ਕਰਨਾ ਪੈਂਦਾ ਹੈ, ਸਾਲ 2 ਸਾਲ 3 ਸਾਲ ਡਿਪੈਂਡਿੰਗ ਔਨ ਕਿੰਨਾ ਤੁਸੀਂ ਰੋਲ ਨੂੰ ਲਾਈਕ ਐਡਰੈਸ ਕਰ ਰਹੇ ਹੋ, ਕਿੰਨੀ ਤੁਸੀਂ ਜੌਬ ਡਿਊਟੀਜ਼ ਨੂੰ ਕਲੋਜ਼ਲੀ ਵਰਕ ਕਰ ਰਹੇ ਹੋ, ਉਸ ਦੇ ਹਿਸਾਬ ਨਾਲ ਫਿਰ ਤੁਹਾਡੀ ਪੀਆਰ ਦੀ ਪੋਸੀਬਿਲਿਟੀ ਬਣ ਸਕਦੀ ਹੈ। ਬਟ ਜੇ ਤੁਸੀਂ ਇਕੱਲੇ ਤੁਸੀਂ ਡਿਪਲੋਮਾ ਦੇ ਬੇਸਿਸ ਤੇ ਕਰੋ ਤਾਂ ਇਟਸ ਅ ਡਿਫਿਕਲਟ ਇਸ਼ੂ ਕਿਉਂਕਿ ਜਦ ਤੱਕ ਸਕਿੱਲਸ ਅਸੈਸਮੈਂਟ ਨਹੀਂ ਹੈਗੀ ਉਦੋਂ ਤੱਕ ਤੁਹਾਡੀ ਪ੍ਰੋਬੇਬਿਲਿਟੀ ਜਿਹੜੀ ਹੈ ਉਹਦੇ ਵਿੱਚ ਬਣਾਉਣੀ ਔਖੀ ਹੈ। ਸੋ ਆਈ ਥਿੰਕ ਤੁਸੀਂ ਅਸੈਸ ਕਰਵਾ ਹੋ ਸਕਦਾ ਵੀ ਤੁਹਾਡੀ ਓਪਰਚੁਨਿਟੀ ਕਿਸੇ ਹੋਰ ਆਕੂਪੇਸ਼ਨ ਥਰੂ ਵੀ ਬਣਦੀ ਹੋਵੇ, ਜਿਵੇਂ ਪੋਸਟ ਗ੍ਰੈਜੂਏਟ ਡਿਪਲੋਮਾ ਹੈ ਜਿਹੜਾ ਕਿ ਕਿੰਡਰਗਾਰਟਨ ਟੀਚਰ ਦੇ ਲਈ ਬੱਚਿਆਂ ਨੂੰ ਪ੍ਰਿਪੇਅਰ ਕਰਦਾ ਹੈ। ਸੋ ਇਟ ਕੁਡ ਆਲਸੋ ਬੀ ਐਨ ਆਪਸ਼ਨ ਜੇ ਪ੍ਰੋਵਾਈਡਡ ਤੁਸੀਂ ਰਾਈਟ ਪੜ੍ਹਾਈ ਕਰੀ ਹੈ। ਸੋ ਤੁਸੀਂ ਆਪਣੀ ਵਾਰੀ ਇਹ ਚੈੱਕ ਕਰਵਾਓ ਕਿ ਤੁਸੀਂ ਕਿਹੜੀ ਕੈਟਾਗਰੀ ਦੇ ਅੰਡਰ ਫਾਲ ਕਰਦੇ ਹੋ। And Sukhchand Taliwal ji puch rahe hain कि any change New South Wales will remove experience for 190 visa in new financial year for IT. I have 95 points with state but no experience in ICT security specialist and computer networking and system engineer. Sukhchand ji, general में गल करा था New South Wales pre-COVID ਜੇ ਉਹਨਾਂ ਦੀ ਆਕੂਪੇਸ਼ਨ ਲਿਸਟ ਤੁਸੀਂ ਜੇ ਚੈੱਕ ਕਰੋਗੇ ਨਾ ਤਾਂ you will see that they had a requirement of a year experience, 1 year's experience is needed at that time also. So
if they remove the requirement, now I'm not saying कि वो 3 ਸਾਲ ਦੀ requirement ਹੀ ਰੱਖਣਗੇ, but there is a chance ਕਿ ਵੀ ਉਹ ਲੋਗ requirement ਫੇਰ ਵੀ ਰੱਖਣ, because IT ਦੇ ਵਿੱਚ especially ਜਿਹੜੀ ਤੁਹਾਡੀ occupation ਹੈ, ਇਹਦੇ ਵਿੱਚ ਕਾਫੀ ਜ਼ਿਆਦਾ applicants already wait ਕਰ ਰਹੇ ਨੇ, thousands ਦੇ ਜੇ ਹਿਸਾਬ ਨਾਲ ਜੇ ਆਪਾਂ ਗੱਲ ਕਰਦੇ ਹਾਂ। ਐਂਡ ਫॉर दैट ਮੈਟਰ ਆਈ ਵੁੱਡ ਸੇ ਕਿ ਤੁਹਾਨੂੰ ਐਕਸਪੀਰੀਅੰਸ ਆਪਣੇ ਫੀਲਡ ਦੇ ਵਿੱਚ ਲੈਣਾ ਸ਼ੁਰੂ ਕਰਨਾ ਚਾਹੀਦਾ ਹੈ, ਕਲੋਜ਼ਲੀ ਰਿਲੇਟਡ ਆਕੂਪੇਸ਼ਨ ਦੇ ਵਿੱਚ ਤੁਹਾਨੂੰ ਵਰਕ ਕਰਨ ਦੇ ਲਈ ਐਫਰਟ ਪਾਉਣਾ ਚਾਹੀਦਾ ਹੈ। But again, likelihoods are that they may take away this 3 years. 3 years is very unreasonable. I mean, the number of seats they have compared to that, ਜੇ ਅਸੀਂ 3 years ਦੀ ਗੱਲ ਕਰੀਏ, ACS ਵੱਲੋਂ assessed ਵੀ ਹੋਣਾ ਚਾਹੀਦਾ ਹੈ। I mean, it should be closely related also. So there are plenty of things that they may not be able to eventually satisfy because students ਜਿਹੜੇ ਨੇ ਉਹ understand ਨਹੀਂ ਕਰਦੇ। ਜਦੋਂ experience ਦੀ ਗੱਲ ਆਉਂਦੀ ਹੈ, 3 years ਸਿਰਫ ਨਿਊ ਸਾਊਥ ਵੇਲਸ ਨੇ ਨਹੀਂ ਮੰਗੇ, ਤੁਹਾਨੂੰ ਇਮੀਗ੍ਰੇਸ਼ਨ ਵੱਲ ਵੀ ਉਹਦੇ ਪੁਆਇੰਟਸ ਪ੍ਰੂਵ ਕਰਨੇ ਪੈਂਦੇ ਨੇ। ਸੋ ਦੋਨੇ ਪਾਸਿਓਂ ਤੁਹਾਡੇ ਕੋਲ ਡਾਕੂਮੈਂਟੇਸ਼ਨ ਸਟਰੋਂਗ ਹੋਣਾ ਚਾਹੀਦਾ। ਸੋ ਆਈ ਥਿੰਕ ਦੈਟ ਵੇ ਨਿਊ ਸਾਊਥ ਵੇਲਸ ਹੈਜ਼ ਲਰਨਡ ਕਿ ਜਿੰਨੇ ਐਕਸਪੀਰੀਅੰਸ ਲੈ ਕੇ ਬੱਚੇ ਇੱਕ ਵਾਰੀ ਆ ਜਾਂਦੇ ਨੇ, ਅਸੀਂ ਪ੍ਰੀ ਇਨਵਾਈਟ ਭੇਜ ਕੇ ਉਹਨਾਂ ਨੂੰ ਅਸੈਸ ਤਾਂ ਕਰਦੇ ਉਹਨਾਂ ਦੀ ਐਪਲੀਕੇਸ਼ਨ, ਪਰ ਉਹਨਾਂ ਕਨਵਰਜਨ ਨਹੀਂ ਹੋ ਰਿਹਾ ਬਿਕੋਜ਼ ਉਹਨਾਂ ਦੀ ਐਪਲੀਕੇਸ਼ਨਸ ਕਰੈਕਟ ਲੱਗੀਆਂ ਨਹੀਂ ਹੁੰਦੀਆਂ। ਸੋ ਆਈ ਐਮ ਵੈਰੀ ਸ਼ੋਰ ਕਿ ਇਹ ਹਟ ਜਾਣਾ ਚਾਹੀਦਾ ਹੈ। And Alron Gromo ji puch rahe ne कि how can we keep 482 employee sponsorship visa as a backup while aiming for 491 or 190 for PR? Secondly, can we do some hours on ABN while working full-time job as a chef? And can immigration question working on ABN? Employer pays money on ABN. Well, it's a good question and it's a very good option also, because ਮੈਂ ਬਹੁਤ ਸ਼ੁਰੂਆਤ ਤੋਂ ਸਟੂਡੈਂਟਸ ਨੂੰ ਕਹਿ ਰਹੀ ਹਾਂ ਕਿ ਜਿਹੜਾ ਤੁਸੀਂ ਜੌਬ ਰੈਡੀ ਪ੍ਰੋਗਰਾਮ ਕਰ ਲੈਂਦੇ ਹੋ ਜਿਹੜਾ ਕਿ 1 ਸਾਲ ਦਾ ਹੁੰਦਾ ਹੈ, ਡੋਂਟ ਸਟਾਪ देयर, ਕੰਟੀਨਿਊ ਕਰੋ ਤੁਸੀਂ ਆਪਣਾ ਐਕਸਪੀਰੀਅੰਸ, ਤਾਂ ਕਿ ਘੱਟੋ ਘੱਟ 2 ਸਾਲ ਦਾ ਜਦੋਂ ਤੁਹਾਡੇ ਕੋਲ ਫੁੱਲ ਟਾਈਮ ਐਕਸਪੀਰੀਅੰਸ ਹੋ ਜਾਏ ਜਾਂ ਇਕੁਇਵਲੈਂਟ ਪਾਰਟ ਟਾਈਮ ਐਕਸਪੀਰੀਅੰਸ ਹੋ ਜਾਏ, ਜੇ ਬਾਈ ਚਾਂਸ ਤੁਹਾਡਾ 190 ਜਾਂ 491 ਜਾਂ 189 ਦਾ ਆਪਸ਼ਨ ਨਹੀਂ ਬਣ ਰਿਹਾ ਤਾਂ ਤੁਸੀਂ 482 ਕਰ ਸਕਦੇ ਹੋ। ਡੈਫੀਨਿਟਲੀ ਇਟ ਇਜ਼ ਐਨ ਆਪਸ਼ਨ। 491 ਵੀਜ਼ਾ ਦਾ ਇਨਵੀਟੇਸ਼ਨ ਆਉਣ ਤੋਂ ਬਾਅਦ ਵੀ ਜਦੋਂ ਤੁਸੀਂ ਵੀਜ਼ਾ ਪਾ ਕੇ ਵੀ ਤੁਸੀਂ ਆਪਣੇ ਵੀਜ਼ਾ ਦੀ ਵੇਟ ਕਰ ਰਹੇ ਹੋ, ਉਹਦੇ ਦੌਰਾਨ ਵੀ ਜੇ ਤੁਹਾਡਾ 482 190 ਬਣਦਾ ਹੈ ਤਾਂ ਤੁਸੀਂ ਕਰ ਸਕਦੇ ਹੋ ਅੰਟਿਲ ਐਂਡ ਅਨਲੈਸ ਤੁਹਾਡਾ 491 ਗ੍ਰਾਂਟ ਹੋ ਗਿਆ ਹੋਵੇ, ਉਹ ਤੋਂ ਬਾਅਦ ਦਰਵਾਜ਼ੇ ਬੰਦ ਨੇ। ਇਨ ਰਿਗਾਰਡਸ ਵਿਦ ਯੂਰ ਕੁਐਸਚਨ ਕਿ ਤੁਸੀਂ ABN ਤੇ ਕਰ ਸਕਦੇ ਹੋ ਕਿ ਨਹੀਂ, ਜਿਹੜੀ ਕੁਕਰੀ ਦੀ ਪੋਜੀਸ਼ਨ ਜਾਂ ਹਸਪਿਟੈਲਿਟੀ ਦੀ ਆਕੂਪੇਸ਼ਨ ਹੈ, ਇਟ ਇਜ਼ ਨਾਟ ਅ ਯੂਜੂਅਲ ਪ੍ਰੋਸੈਸ ਫॉर ਅ ਹਸਪਿਟੈਲਿਟੀ employee to be working as a subcontractor or contractor. ਜੇ ਅਸੀਂ ਕੰਸਟਰਕਸ਼ਨ ਇੰਡਸਟਰੀ ਦੀ ਗੱਲ ਕਰੀਏ ਉੱਥੇ ਚੱਲ ਸਕਦਾ ਹੈ, ਬਟ ਨਾਟ ਫॉर ਦਿਸ ਵਨ। ਸੋ ਇਮੀਗ੍ਰੇਸ਼ਨ ਡੈਫੀਨਿਟਲੀ ਸਵਾਲ ਚੱਕੇਗੀ ਕਿ ਹਾਊ ਕਮ ਤੁਸੀਂ ਕੰਟਰੈਕਟਰ ਦਾ ਕੰਮ ਕਰ ਰਹੇ ਹੋ। ਤੁਸੀਂ ਕਿਸੇ ਰੈਸਟੋਰੈਂਟ ਦੇ ਵਿੱਚ ਜੇ ਤੁਸੀਂ ਐਜ਼ ਅ ਸ਼ੈਫ ਕੰਮ ਕਰੋਗੇ, ਆਈ ਡੋਂਟ ਥਿੰਕ ਕਿ ਕੋਈ ਵੀ ਰੈਸਟੋਰੈਂਟ ਕੋਈ ਕੰਟਰੈਕਚੁਅਲ ਸ਼ੈਫਸ ਰੱਖੇਗਾ, ਕਿਉਂਕਿ ਦੇ ਵਾਂਟ ਟੂ ਹੈਵ ਮੋਰ ਲਾਈਕ ਅ ਸਿਗਨੇਚਰ in terms of the dishes that they are offering, ਔਰ ਉਹਨਾਂ ਨੂੰ ਪੱਕੇ ਸ਼ੈਫ ਚਾਹੀਦੇ। So I would definitely discourage you ਜੇ ਤੁਸੀਂ ABN ਵੱਲ ਜਾ ਰਹੇ ਹੋ, TFN ਦੇ ਉੱਤੇ ਸੈਲਰੀ ਜਿਹੜੀ ਹੈ ਉਹ ਇਹਦੇ ਚ ਜ਼ਿਆਦਾ ਥੋੜੀ ਫੇਵਰੇਬਲ ਰਹਿਣੀ ਚਾਹੀਦੀ ਹੈ ਜੇ ਤੁਸੀਂ ਇਹਦੇ ਹਿਸਾਬ ਨਾਲ ਗੱਲ ਕਰਦੇ ਹੋ, ਬਟ ਅਗੇਨ get a detailed assessment. And Rajesh Shahi ji puch rahe ne कि any assumptions when will New South Wales will release the 491 requirements? Rajesh ji, assumption ਤਾਂ ਨਹੀਂ word I would say right ਹੋਏਗਾ, but I would say usually if we estimate and calculate the things ਜਿਹੜੀਆਂ ਕਿ ਦੇਖ ਰਹੇ ਹਾਂ ਅਸੀਂ, ਉਹਦੇ ਹਿਸਾਬ ਨਾਲ strong chances ਕਿ by the end of July New South Wales should open for nomination, and if not open at least अपनी requirements release ਕਰ ਦੇਣਗੇ for 491. And the good thing is ਜਿਹੜੀ ਕਿ I am sort of getting a sense out of the discussions that I'm having with some key people or authorities and stuff like that, कि hopefully they will hand that back to the RDAs, the process. ਜਿਹਦਾ ਮਤਲਬ ਕਿ ਹੁਣ ਫਿਲਹਾਲ ਟ੍ਰੈਜਰੀ ਨੇ ਆਪਣੇ ਹੱਥ 'ਚ ਰੱਖਿਆ ਹੋਇਆ ਕਿ ਅਸੀਂ ਕਿਹਨੂੰ ਇਨਵਾਈਟ ਕਰਨਾ ਕਿਹਨੂੰ ਨਹੀਂ ਕਰਨਾ, ਜਿਹਦੀ ਇੱਕ ਤਰੀਕੇ ਨਾਲ ਜਿਹਦਾ ਭੁਗਤਾਨ ਜਿਹੜੇ ਨੇ ਉਹ RDA ਵਾਲੇ ਭੁਗਤ ਰਹੇ ਨੇ। ਸੋ ਚਾਂਸਸ ਆਰ ਕਿ ਦੇ ਮਾਈਟ ਬੀ ਏਬਲ ਟੂ ਟੇਕ that control back, मतलब आप ही सिलेक्शन और आप ही आउटकम देने दे पोजीशन पे आएंगे, and I think that should be close to around August, beginning of August हो जाना चाहिए वो। हाँ जी, and विकले जी पूछ रहे हैं कि I have more than 2 years full-time work experience but less than 3 years. When I'm eligible for 186 sponsorship visa? Because 3 years ਦੀ definitely ਤੁਹਾਨੂੰ requirement ਜਿਹੜੀ ਆ ਉਹ ਪੂਰੀ ਕਰਨੀ ਪੈਣੀ ਹੈ। So when you actually complete your 3 years of experience, you should be depending on your occupation, but you should be able to apply for 186, the right category ਦੇ ਅੰਦਰ।
And Cruz Azan Puchrenek, is it okay to change the state after the grant of 491 visa? Hoping to move regional Victoria. Visa granted from Queensland on June 15th. If it's possible, what's the process? देखो when it comes to 489 ਉਹਦੇ ਚ ਜ਼ਿਆਦਾ ਸਟ੍ਰਿਕਟ ਸੀਗੇ ਇਹ they wanted an applicant to get a release 491 ਦੇ ਵਾਰੀ ਇਸ ਚੀਜ਼ ਦੇ ਵਿੱਚ ਉਹਨਾਂ ਨੇ ਇੰਨਾ ਜ਼ਿਆਦਾ ਮੁੱਦਾ ਨਹੀਂ ਬਣਾਇਆ ਹੋਇਆ I will encourage you ਕਿ ਤੁਸੀਂ ਜਿੰਨਾ ਵੱਧ ਤੋਂ ਵੱਧ ਟਾਈਮ ਕੁਈਨਜ਼ਲੈਂਡ ਦੇ ਵਿੱਚ ਕੱਢ ਸਕਦੇ ਹੋ ਹਾਲੇ ਕੱਢੋ ਬਿਕਾਜ਼ ਯੋਰ ਵੀਜ਼ਾ ਇਜ਼ ਵੈਰੀ ਰੀਸੈਂਟ ਸਮਟਾਈਮਸ ਵਾਟ ਹੈਪਨਸ ਕਿ ਸਟੇਟ ਸਰਵੇ ਭੇਜਦੀ ਹੈ ਸਟੇਟ ਰਿਸਰਚ ਕਰਦੀ ਹੈ ਤੁਹਾਡੇ ਤੋਂ ਪੇਪਰ ਵਰਕ ਮੰਗ ਲੈਂਦੀ ਹੈ even though it should not be a problem ਅੱਗੇ 191 ਪਾਉਣ ਲਈ ਪਰ 191 ਦੀ ਹਲੇ ਰਿਕੁਆਇਰਮੈਂਟ ਸੈਪਟੈਂਬਰ ਚ ਆਉਣੀਆਂ ਨੇ ਸੋ ਮੈਂ ਤਾਂ ਇਹੀ ਇਨਕਰੇਜ ਕਰੂੰਗੀ ਤੁਹਾਨੂੰ ਕਿ ਐਟਲੀਸਟ ਸੈਪਟੈਂਬਰ ਤੱਕ ਦਾ ਤੁਸੀਂ ਦੇਖੋ ਇੱਕ ਵਾਰੀ ਰਿਕੁਆਇਰਮੈਂਟ ਆ ਜਾਣ 491 ਦੀਆਂ ਉਹ ਤੋਂ ਬਾਅਦ ਮੂਵ ਦਾ ਸੋਚੋ ਬਟ ਐਬਸੋਲੂਟਲੀ 491 ਦੇ ਲਈ it is much easier than 489 ਰਿਲੀਜ਼ ਵਗੈਰਾ ਵਾਲਾ ਚੱਕਰ ਨਹੀਂ ਹੁੰਦਾ ਤੁਸੀਂ ਮੂਵ ਕਰ ਸਕਦੇ ਹੋ ਬਟ reside work and study if you have to it has to be in a regional area in Australia. And Shubham Sharma ji पूछ रहे हैं कि immigration is processing files for the application lodged in 2022 but haven't done much for applications lodged in 2021 or prior. What are your thoughts? Can I do anything about it? Please see, I'm waiting since May 2021 for New South Wales 190 in ICT. Shubham, I'm also amazed, but there are certain tricks to the trade. ਹੁਣ ਤੁਹਾਡੇ ਜਿਹੜੇ ਮਾਈਗ੍ਰੇਸ਼ਨ ਏਜੰਟ ਨੇ ਆਮ ਸ਼ੋਰ ਦੇ ਬੀਇੰਗ ਐਕਸਪੀਰੀਅੰਸਡ ਏਜੰਟਸ ਹਰ ਬੰਦੇ ਨੇ ਇੱਕ ਆਪਣੀ ਤਰੀਕੇ ਨਾਲ ਇੱਕ ਤਰੀਕੇ ਦਾ ਕ੍ਰਕਸ ਕੱਢਿਆ ਹੁੰਦਾ ਐਕਸਪੀਰੀਅੰਸ ਦਾ ਹਿੱਟ ਐਂਡ ਟ੍ਰਾਇਲ ਜਾਂ ਐਕਸਪੀਰੀਅੰਸ ਦੇ ਨਾਲ ਜੋ ਵੀ ਉਹ ਪ੍ਰੋਸੈਸ ਦੇਖਦੇ ਰਹਿੰਦੇ ਨੇ there are certain things that I really cannot come out and reveal unless I've actually assessed your profile ਕਿ ਤੁਸੀਂ ਉਹ ਕਰ ਸਕਦੇ ਹੋ ਜਿਹਦੇ ਨਾਲ ਥੋੜੀ ਪ੍ਰੋਸੈਸਿੰਗ ਐਕਸਪੀਡਾਈਟ ਹੋ ਸਕਦੀ ਹੈ ਬਟ ਆਈ ਥਿੰਕ ਬੋਟਮ ਲਾਈਨ ਇਸ ਕਿ ਤੁਹਾਡੀ ਫਾਈਲ ਡਿਸੀਜਨ ਰੈਡੀ ਹੋਣੀ ਚਾਹੀਦੀ ਹੈ ਆਪਣਾ ਮੈਡੀਕਲ ਚੈੱਕ ਕਰੋ ਆਪਣੀ ਪੀਸੀਸੀ ਐਫਈ ਵਗੈਰਾ ਸਾਰੀ ਚੈੱਕ ਕਰੋ ਪੁਆਇੰਟਸ ਚੈੱਕ ਕਰੋ ਜਿਹੜੇ ਕਿ ਤੁਸੀਂ ਕਲੇਮ ਕਰੇ ਹੋਏ ਨੇ ਉਹਦੇ ਸਾਰੇ ਪੇਪਰ ਵਰਕ ਜਿਹੜੇ ਨੇ ਉਹ ਤੁਸੀਂ ਸਬਮਿਟ ਕਰਿਆ ਹੋਇਆ ਬਟ ਆਈ ਥਿੰਕ ਇਟ ਸ਼ੁਡ ਨਾਟ ਬੀ ਫਾਰ ਇਨ ਐਨੀ ਕੇਸ ਜੁਲਾਈ ਦੇ ਵਿੱਚ ਐਂਡ ਆਈ ਥਿੰਕ ਸ਼ਮਾ ਜੀ ਯੂ ਵੁੱਡ ਅਗਰੀ ਵਿਦ ਮੀ ਤੁਸੀਂ ਵੀ ਸ਼ਾਇਦ ਪੜਿਆ ਹੋਣਾ ਜਿਹੜੇ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਨੇ ਹੁਣ ਐਂਡਰੂ ਜਾਰਜ ਇਹਨਾਂ ਦੇ ਉੱਤੇ ਕਾਫੀ ਜ਼ਿਆਦਾ ਪੈ ਰਿਹਾ ਬਿਜ਼ਨੈਸਿਸ ਵੱਲੋਂ ਬਿਜ਼ਨੈਸਿਸ ਇਹ ਕਹਿ ਰਹੇ ਨੇ ਵੀ ਸਾਡੇ ਕੋਲ ਵਰਕਫੋਰਸ ਹੀ ਨਹੀਂ ਹੈਗੀ ਸਾਡੇ ਕੋਲ ਇੱਕ ਐਪਲੀਕੈਂਟ ਕੰਮ ਕਰ ਰਿਹਾ ਉਹਦੀ ਇਨਸਟੇਬਿਲਿਟੀ ਇਸ ਹਿਸਾਬ ਨਾਲ ਹੈ ਕਿ ਸਾਨੂੰ ਨਹੀਂ ਪਤਾ ਕਿ ਉਹਦੇ ਕੋਲ ਅੱਗੇ ਵੀਜ਼ਾ ਹੋਏਗਾ ਕਿ ਨਹੀਂ ਹੋਏਗਾ ਔਰ ਜੇ ਵੀਜ਼ਾ ਹੋਏਗਾ ਵੀ ਤਾਂ ਉਹ ਕਿੰਨੀ ਕੁ ਦੇਰ ਸਾਡੇ ਕੋਲ ਕੰਮ ਕਰ ਸਕੇਗਾ ਸੋ ਤੁਸੀਂ ਅਗਲੇ ਨੂੰ ਵੀਜ਼ਾ ਗ੍ਰਾਂਟ ਕਰੋ ਤਾਂ ਕਿ ਅਸੀਂ ਕੰਟਰੈਕਟ ਦੇਣ ਜੋਗੇ ਹੋਈਏ ਕੰਮ ਤੇ ਰੱਖਣ ਜੋਗੇ ਹੋਈਏ ਸੋ ਆਈ ਥਿੰਕ ਇਨ ਸੇਇੰਗ ਇਨ ਦੈਟ ਲਾਈਟ ਆਈ ਵੁੱਡ ਸੇ ਕਿ ਮੈਨੂੰ ਲੱਗ ਰਿਹਾ ਕਿ ਆ ਜਿਹੜਾ ਫਰਸਟ ਹਾਫ ਆਫ ਫਾਈਨੈਂਸ਼ੀਅਲ ਏਰੀਆ ਇਹਦੇ ਵਿੱਚ ਹੀ ਬਹੁਤ ਸਾਰੇ ਗ੍ਰਾਂਟਸ ਦੇਖੋਗੇ ਬਟ ਲਾਈਕ ਆਈ ਸੈਡ ਇੱਕ ਵਾਰੀ ਆਪਣੇ ਏਜੰਟ ਨਾਲ ਵੀ ਗੱਲ ਕਰੋ ਦੇ ਪ੍ਰੋਬਬਲੀ ਵੁੱਡ ਐਟ ਲੀਸਟ ਬੀ ਏਬਲ ਟੂ ਸੁਜੈਸਟ ਯੂ a couple of tricks to follow to expedite the process. Ji, and Sadhna Sharma ji पूछ रहे थे कि when can we expect the 190 visa application open in Tasmania? They are not taking any new applications at the moment. Sadhna ji, I think it should not be far. Possibly end of July again for Tasmania. Tasmania ने बहुत सारे changes announce करे and we've done a session on that Victoria और Tasmania ਦਾ radio ਤੇ ਅਸੀਂ ਕਾਫੀ detail session ਕਰਿਆ ਸੀਗਾ ਤੁਸੀਂ ਉਹਨੂੰ ਜਾ ਕੇ ਥੋੜਾ ਇੱਕ ਵਾਰੀ ਸੁਣ ਸਕਦੇ ਹੋ at least just to be sure that you are able to know ਕਿ ਤੁਸੀਂ ਜਿਹੜੀਆਂ ਨਵੀਂ proposed requirements ਨੇ ਉਹਨਾਂ ਦੇ ਵਿੱਚ ਤੁਸੀਂ follow ਕਰੋਗੇ ਕਿ ਨਹੀਂ ਕਰੋਗੇ but when to answer your question there is a strong chance that by mid to end July they should be opening. And Mohammed Zain ji पूछ रहे हैं कि 85 plus 5 civil engineer, any chance in next fiscal year? Also, I'm working as an estimator. Is it closely related? Well, I would not be able to say yes or no, but I have seen cases where estimator, depending on one of the duties, they had fallen on the similar lines. ਮੈਨੂੰ ਤੁਹਾਡੀ ਇੱਕ ਵਾਰੀ job duties detail ਚ check ਕਰਨੀਆਂ ਪੈਣੀਆਂ ਜ਼ੈਨ but ਤੁਹਾਡਾ point score ਥੋੜਾ ਜਿਹਾ ਘੱਟ ਹੈ I would have preferred to see that to be sitting at least 90 plus 5 but 95 ਤੇ ਤਾਂ ਖੈਰ ਹੁਣ ਇਨਵੀਟੇਸ਼ਨਸ ਆਏ ਨੇ I would say ਜੇ ਇਸ ਸਕੋਰ ਤੇ ਵੀ ਆਪਾਂ ਗੱਲ ਕਰੀਏ ਔਰ ਜੇ ਸਿਵਲ ਇੰਜੀਨੀਅਰ ਦੀ ਗੱਲ ਕਰੀਏ ਤਾਂ ਚਾਂਸਸ ਨੇ ਕਿ ਸ਼ਾਇਦ ਅਕਤੂਬਰ ਟੂ ਦਸੰਬਰ 2022 ਦੇ ਵਿੱਚ ਚਾਂਸ ਬਣ ਜਾਏ ਤੁਹਾਡਾ ਟਰਾਈ ਕਰੋ ਆਪਣਾ ਪੁਆਇੰਟਸ ਨੂੰ ਇੰਪਰੂਵ ਕਰਨ ਲਈ Andrea Nizwan, you carry I went to India in February 2020 and came back before the border closure and my TR got expired in 21. Am I eligible for the TR extension? And I got an extension for 6 months on my TR because I was offshore for that duration.
Ria, this extension has been granted to pretty much everybody who was falling in that same category. Whoever was outside of Australia for any given time, no matter how long or short their stay was overseas, from 1st of February 2020 to 14th of December 2021. If you do fall in that category, uh, and of course, after detailed assessment on your file, which I should be able to do that most likely tomorrow, you will then, if you meet the brackets, then yes, absolutely, you should be able to get it. And अब्दुल्ला दाऊद जी पूछ रहे हैं कि टेलीकम्युनिकेशंस नेटवर्क इंजीनियर 80 plus 15 न्यू साउथ वेल्स 490 491 any chances? ਗੁੱਡ ਆਕਿਊਪੇਸ਼ਨ ਅਬਦੁੱਲਾ। ਆਈ ਥਿੰਕ ਪੁਆਇੰਟ ਵਾਈਜ਼ ਤਾਂ ਤੁਸੀਂ ਠੀਕ ਹੋ, ਬਸ ਸਿਰਫ ਏਰੀਆ ਚੈੱਕ ਕਰਨਾ ਵੀ ਕਿਹੜੇ ਰੀਜਨਲ ਏਰੀਆ ਦੇ ਵਿੱਚ ਤੁਹਾਡੀ ਆਕਿਊਪੇਸ਼ਨ ਲਿਸਟ 'ਚ ਆਉਂਦੀ ਹੈ। ਮੋਸਟ ਆਫ ਦੀ ਏਰੀਆਜ਼ ਜਿਹੜੇ ਨੇ ਉਹ ਅਗਸਤ ਤੱਕ ਖੁੱਲ ਜਾਣੇ ਚਾਹੀਦੇ ਨੇ, ਬਟ ਟਰਾਈ ਕਰੋ ਕਿ ਤੁਸੀਂ ਇੱਕ ਸਰਟਨ ਏਰੀਆ ਦੇ ਵਿੱਚ ਆਪਣੀ ਰੈਜ਼ੀਡੈਂਸੀ ਮੇਨਟੇਨ ਕਰੋ, ਜੌਬਸ ਅਪਲਾਈ ਕਰਦੇ ਰਹੋ। ਜੇ ਜੌਬ ਮਿਲ ਜਾਂਦੀ ਹੈ ਤਾਂ ਜੌਬ ਸਟਾਰਟ ਵੀ ਕਰ ਦਿਓ, ਬਿਕੋਜ਼ after speaking to one of the regional areas case officers, I could actually sense that they are saying ਕਿ ਜਿਹੜੇ ਬੰਦੇ ਆਪਣੇ ਫੀਲਡ 'ਚ ਕੰਮ ਕਰ ਰਹੇ ਨੇ, ਔਰ ਸਪੈਸ਼ਲੀ ਜਿਹੜੇ ਕਾਫੀ ਲੰਬੀ ਦੇਰ ਤੋਂ ਕੰਮ ਕਰ ਰਹੇ ਨੇ, ਉਹਨਾਂ ਦਾ ਤਾਂ ਸਰਟਨ ਹੈ ਹੀ ਹੈ। ਸੋ ਆਈ ਥਿੰਕ ਸਟਿਕ ਟੂ ਨਿਊ ਸਾਊਥ ਵੇਲਸ। ਫਿਲਹਾਲ ਤਾਂ ਮੇਰੇ ਹਿਸਾਬ ਨਾਲ ਉਹੀ ਆਪਸ਼ਨ ਗੁੱਡ ਹੋ ਸਕਦੀ ਹੈ। ਉਹ ਵਿਲ ਰੀਵਿਜ਼ਿਟ ਦੈਟ। Masabil's asking ke ma'am, New South Wales 190 electrical engineer 85 plus 5 and mechanical engineer 85 plus 5. Any chances? ਪੁਆਇੰਟ ਵਾਈਜ਼ ਯੂ ਆਰ ਆਲ ਰਾਈਟ। ਪੁਆਇੰਟ ਵਾਈਜ਼ ਵੀ ਠੀਕ ਹੈ, ਤੁਹਾਡੀ ਆਕਿਊਪੇਸ਼ਨਸ ਵੀ ਠੀਕ ਨੇ। ਇਲੈਕਟ੍ਰੀਕਲ ਜਿਹੜੀ ਆ ਉਹ ਦੈਟ ਇਜ਼ ਸਮਥਿੰਗ ਦੈਟ ਥੋੜੀ ਮਤਲਬ ਵੀ ਇਨ ਡਿਮਾਂਡ ਸੋਲਰ ਵਾਲੀ ਸਾਈਡ ਤੇ ਜਾ ਸਕਦੀ ਹੈ, ਬਟ ਮਕੈਨੀਕਲ ਨਿਊ ਸਾਊਥ ਵੇਲਸ ਦੇ ਵਿੱਚ ਜ਼ਿਆਦਾ ਪ੍ਰੈਫਰਡ ਰਹੀ ਹੈ ਕੰਪੇਅਰ ਟੂ ਇਲੈਕਟ੍ਰੀਕਲ। ਸੋ ਦੋਨਾਂ 'ਚ ਚਾਂਸਸ ਤੁਹਾਡੇ ਇਕੁਅਲੀ ਗੁੱਡ ਨੇ। ਮਕੈਨੀਕਲ 'ਚ ਥੋੜੇ ਜ਼ਿਆਦਾ ਜਲਦੀ ਚਾਂਸ ਹੋ ਸਕਦੇ ਨੇ ਬਣ ਜਾਣ। ਐਂਡ ਐਲਰਨ ਗਰੋਮੋ ਜੀ ਅੱਗੇ ਵੀ ਇਹ ਏਬੀਐਨ ਤੇ ਕੰਮ ਕਰਨ ਬਾਰੇ ਪੁੱਛ ਰਹੇ ਸੀਗੇ, ਤੇ ਹੁਣ ਇਹਨਾਂ ਨੇ ਪੁੱਛਿਆ ਕਿ ਵਰਕਿੰਗ ਔਨ ਏਬੀਐਨ ਇਨ ਅ ਡਿਫਰੈਂਟ ਇੰਡਸਟਰੀ ਫॉर ਸਮ ਆਵਰਸ ਅਲੋਂਗਸਾਈਡ ਵਰਕਿੰਗ ਐਜ਼ ਅ ਸ਼ੈਫ ਔਨ ਟੀਐਫਐਨ। that's fine, and as long as ਤੁਹਾਡੀ ਸ਼ੈਫ ਦੀ ਜਿਹੜੀ ਜੌਬ ਹੈ ਉਹਦੇ ਤੇ ਕੋਈ ਇੰਪੈਕਟ ਨਹੀਂ ਹੋ ਰਿਹਾ, ਜਿਹਦੇ 'ਚ ਤੁਸੀਂ ਆਪਣੇ ਆਵਰਸ ਪ੍ਰੋਪਰ ਫੁੱਲ ਟਾਈਮ ਲਾ ਰਹੇ ਹੋ, and you are allowed to work full time, which in most cases people are right now, even if they are students, ਫਿਰ ਤਾਂ that's okay. I mean, as long as there is no clash, ਜੇ ਤੁਸੀਂ ਉਬਰ ਵੀ ਚਲਾ ਰਹੇ ਹੋ, ਡਿਲੀਵਰੀਜ਼ ਕਰ ਰਹੇ ਹੋ, ਨਾਲ ਨਾਲ ਤੁਸੀਂ ਸ਼ੈਫ ਦਾ ਕੰਮ ਕਰ ਰਹੇ ਹੋ, as long as there is no clash between the two job timings, ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। And just Nagwal ji पूछ रहे हैं कि Victoria chef 85 plus 5 for 190 any chances? 85 points ਘੱਟ ਨੇ ਜਸ। Victoria in the past, I would say last year and then the year before that ਮੈਂ ਦੇਖਿਆ ਕਿ 90 ਦੇ ਨੇੜੇ ਤੇੜੇ ਚੱਲਦੇ ਨੇ। So I would probably be a little worried about 5 points ਦੇ ਹਿਸਾਬ ਨਾਲ ਜਿਹੜੀ ਤੁਹਾਡੀ ਪ੍ਰੋਫਾਈਲ ਨੀਚੇ ਹੈ, ਬਟ ਵਿਕਟੋਰੀਆ ਤਾਂ ਮੇਰੇ ਹਿਸਾਬ ਨਾਲ ਹਫ਼ਤੇ 'ਚ ਖੁੱਲ ਜਾਣਾ ਚਾਹੀਦਾ। ਬਾਈ 7th or 8th we should be able to see that. ਟਰਾਈ ਕਰੋ ਕਿ ਰੀਜਨਲ 'ਚ ਰੈਜ਼ੀਡੈਂਸੀ ਮੇਨਟੇਨ ਕਰੋ, ਰੀਜਨਲ 'ਚ ਕੰਮ ਆਪਣਾ ਰੱਖੋ। ਜੇ ਪੋਸੀਬਿਲਿਟੀ 190 ਦੀ ਜੇ ਦੇਰ ਵੀ ਲੱਗਦੀ ਹੈ ਤਾਂ ਐਟਲੀਸਟ 4 ਮੰਥ ਤਾਂ ਤੁਹਾਡੇ ਹੱਥ ਹੀ ਜਾ ਛੇਤੀ। Sure. And Simranjit Rana ji पूछ रहे हैं कि I'm a mechanical engineer waiting for New South Wales 190 invite at 90 plus 5 points, but no experience since July 21. Is there any chance of getting invited? Simranji, I would really have to wait and see ਕਿ ਨਿਊ ਸਾਊਥ ਵੇਲਸ ਜਿਹੜੀ ਐਕਸਪੀਰੀਅੰਸ ਦੀ ਰਿਕੁਆਇਰਮੈਂਟ ਪਾਉਂਦਾ ਕਿ ਨਹੀਂ ਪਾਉਂਦਾ ਮਕੈਨੀਕਲ ਇੰਜੀਨੀਅਰ ਲਈ। ਮਕੈਨੀਕਲ ਇੰਜੀਨੀਅਰ ਅਗੇਨ ਉਹ ਜੇ ਮੈਂ ਪੁਰਾਣੇ ਟਾਈਮ ਦੀ ਗੱਲ ਕਰਾਂ ਪ੍ਰੀ ਕੋਵਿਡ, ਉਦੋਂ 1 ਸਾਲ ਦੀ ਰਿਕੁਆਇਰਮੈਂਟ ਸੀਗੀ ਉਹਨਾਂ ਦੀ। ਸੋ ਆਈ ਥਿੰਕ ਵਾਟ ਵਰੀਜ਼ ਮੀ ਇਜ਼ ਕਿ ਨਿਊ ਸਾਊਥ ਵੇਲਸ ਦੇ ਵਿੱਚ ਬਹੁਤ ਸਾਰੀ ਪ੍ਰੋਫਾਈਲਸ ਆਲਰੇਡੀ ਜਾ ਚੁੱਕੀਆਂ ਨੇ। ਸੋ ਜਦ ਤੱਕ ਤੁਸੀਂ ਆਪਣੇ ਫੀਲਡ ਦੇ ਵਿੱਚ ਕੰਮ ਲੱਭਣ ਦੀ ਕੋਸ਼ਿਸ਼ ਨਹੀਂ ਕਰੋਗੇ ਤਾਂ ਉੱਥੇ ਥੋੜੀ ਜਿਹੀ ਤੁਹਾਨੂੰ ਮੁਸ਼ਕਿਲ ਆ ਸਕਦੀ ਹੈ। ਬਟ ਨਿਊ ਸਾਊਥ ਵੇਲਸ ਦੇ ਵਿੱਚ ਇੱਕ ਚੀਜ਼ ਸ਼ੋਰ ਹੈ ਕਿ ਨਿਊ ਸਾਊਥ ਵੇਲਸ ਸਾਲ 'ਚ 2-3 ਵਾਰ ਆਪਣੀਆਂ ਰਿਕੁਆਇਰਮੈਂਟਸ ਬਦਲ ਲੈਂਦਾ। ਸੋ ਜੇ ਸਟਾਰਟਿੰਗ ਦੇ ਵਿੱਚ ਉਹਨਾਂ ਨੇ ਥੋੜੀ ਸਖਤਾਈ ਰੱਖੀ ਵੀ ਤਾਂ ਹੋ ਸਕਦਾ ਹੋਪਫੁਲੀ ਲੇਟਰ ਔਨ ਸੈਕੰਡ ਹਾਫ ਜਿਹੜਾ ਹੋਊਗਾ ਫਾਈਨੈਂਸ਼ੀਅਲ ਈਅਰ ਦਾ, ਜਿਹੜਾ ਕਿ ਜਨਵਰੀ 23 ਤੋਂ ਬਾਅਦ ਸ਼ੁਰੂ ਹੋਏਗਾ, ਉਹਦੇ 'ਚ ਸ਼ਾਇਦ ਉਹ ਕੱਢ ਦੇਣ। ਸੋ ਕੀਪ ਲੁਕਿੰਗ ਫॉर ਜੌਬਸ ਐਂਡ ਸ਼ੁੱਡ ਬੀ ਗੁੱਡ। And Deep Prajapati ji पूछ रहे हैं कि how much more time would it take to grant 491? It's been more than 6 months. Launched in December 21 as a mechanical engineer from New South Wales Stream 1. ਕੁਲਦੀਪ ਜੀ ਬਹੁਤ ਲੋਕ ਬਹੁਤ ਇਹ ਤੋਂ ਵੀ ਜ਼ਿਆਦਾ ਕਾਫੀ ਟਾਈਮ ਤੋਂ ਵੇਟ ਕਰ ਰਹੇ ਨੇ। ਕਈ ਲੋਕ ਤਾਂ ਸਾਲ 1.5 ਸਾਲ ਤੋਂ ਵੇਟ ਕਰ ਰਹੇ ਨੇ। ਸੋ ਆਈ ਵੁੱਡ ਸੇ ਕਿ ਆਪਣੀ ਫਾਈਲ ਡਿਸੀਜਨਰੀ ਰੱਖੋ। 6 ਮੰਥਸ ਤਾਂ ਵੈਸੇ ਹੀ ਆਲਰੇਡੀ ਇਟਸ
मतलब टाइम ਵੱਧ ਹੀ ਲੱਗ ਰਿਹਾ ਇਹਦੇ ਤੋਂ, ਬੇਸਿਕ ਜਿਹਾ ਟਾਈਮ ਹੈ, ਮਿਨੀਮਮ ਟਾਈਮ ਹੈ। ਸੋ ਆਈ ਵੁੱਡ ਸੇ ਐਸਟੀਮੇਟਡ ਅਬਾਊਟ 12 ਮੰਥਸ ਇੱਕ ਐਵਰੇਜ ਚੱਲ ਰਹੀ ਹੈ। ਸੋ ਕੀਪ ਇਟ दैट वे। ਬਹੁਤ ਜ਼ਿਆਦਾ ਟਾਈਮ ਲੱਗ ਰਿਹਾ ਨਾ ਤਨਵੀ ਜੀ। ਬਿਲਕੁਲ ਸ਼ਮਾ ਜੀ, ਆਪ ਗॉट ਪੀਪਲ ਜਿਹੜੇ ਕਿ ਵਿਚਾਰੇ ਲਿਟਰਲੀ 30 ਮੰਥਸ ਤੋਂ ਵੇਟ ਕਰ ਰਹੇ ਨੇ, 35 ਮੰਥਸ ਤੋਂ ਵੇਟ ਕਰ ਰਹੇ ਨੇ, ਸਪੈਸ਼ਲੀ ਆਫਸ਼ੋਰ ਵਾਲੇ ਨੇ ਜਿਹੜੇ। ਸੋ ਉਹ ਕਹਿੰਦੇ ਵੀ ਸਾਨੂੰ ਤਾਂ ਆਸਟ੍ਰੇਲੀਆ ਛੱਡੋ, ਅਸੀਂ ਕੈਨੇਡਾ ਜਾਂਦੇ ਹੁਣ ਤੱਕ ਸਿਟੀਜ਼ਨ ਹੋ ਜਾਂਦੇ। So they're ਬਿਲਕੁਲ। actually very disappointed in that process. Yeah, really. And Sadhna Sharma ji again पूछ रहे हैं कि last year in Tasmania for social workers they were getting 190 granted with 65 points, including 5 points from state. Can we expect the same this year too, or shall we go for NATI or other options for points? Sadhna ji, as long as they don't have an invitation or a pre-invite based process, 65 points should be good enough. Tasmania ਹਮੇਸ਼ਾ ਤੋਂ ਹੀ direct ਇੱਕ application process ਦੇ through ਚੱਲਦਾ ਹੈ, and ਉਹਨਾਂ ਦਾ minimum 65 ਜਿਹੜਾ points ਦਾ requirement ਹੁੰਦਾ ਹੈ, ਉਹ in most cases good enough ਰਹਿੰਦਾ ਹੈ। ਅੱਛੀ ਚੀਜ਼ ਇਹ ਹੈ ਕਿ ਤੁਹਾਡੀ ਜਿਹੜੀ industry ਹੈ, social work ਜਿਹੜੀ occupation ਹੈ, it is obviously in a priority list for most of the states including Tasmania. So I think the points should be fine. ਪਰ ਜੇ ਤੁਸੀਂ ਨਾਟੀ ਬੁੱਕ ਕਰਵਾ ਕੇ ਰੱਖ ਲਓ, ਉਹਦਾ ਫਾਇਦਾ ਹੀ ਹੈ, ਨੁਕਸਾਨ ਨਹੀਂ ਹੈ, ਬਿਕੋਜ਼ ਦ ਡੇਟਸ ਆਰ ਫੇਅਰਲੀ ਆਈ ਥਿੰਕ ਡਿਲੇਡ। ਜੇ ਤੁਸੀਂ ਅੱਜ ਤੁਸੀਂ ਸ਼ਾਇਦ ਬੁੱਕ ਕਰਵਾਓਗੇ then that will possibly take you about 3 to 4 months to get a date, and ਜੇ ਉਹਦੇ ਦੌਰਾਨ ਤੁਹਾਡਾ ਇਨਵੀਟੇਸ਼ਨ ਆ ਜਾਂਦਾ, you can always request for a withdraw, what do you say, refund for the fees, but ਨਾਟੀ ਦੀ ਬੁੱਕ ਡੇਟ ਬੁੱਕ ਕਰਵਾ ਲਓ। And Nikki Muggers asking, I have completed diploma nursing residing in regional New South Wales, waiting for my registration. What are the chances for 491? Also, can we study on 408 visa? I don't see any condition restricting people to study on 408. So there you go. But ਜੇ ਆਪਾਂ ਗੱਲ ਕਰੀਏ waiting for a registration and then what are your chances for 491 from New South Wales? I think it's okay, it's good, but job ਜ਼ਰੂਰ ਲੱਭ ਲਓ, ਚਾਹੇ ਏਸ਼ੀਆ ਚ ਲੱਭੋ, ਜਿੱਥੇ ਵੀ ਲੱਭੋ, jobs ਤਾਂ ਬਥੇਰੀਆਂ ਮਿਲ ਰਹੀਆਂ ਨੇ ਇਸ time enrolled nurses ਨੂੰ। So New South Wales regional area would be a good idea. So stay there, चल जाएगा काम। And Sanpir Singh Ladar ji पूछ रहे हैं कि is 90 plus 15 a good score to apply for subclass 491 under stream 2 as a mechanical engineer? When can we expect next invitation round for New South Wales 190 visa? I was hoping that New South Wales actually they do send out more invitations at least before the 30th ਜਿਹੜੀ ਕਿ ਕੱਲ ਹੈ। ਸੋ ਜੇ ਕੱਲ ਕੋਈ ਕਮਾਲ ਹੋਇਆ ਤਾਂ ਅਸੀਂ ਸਾਰੇ ਹੀ ਦੇਖਾਂਗੇ, but if that does not happen then I think possibly end of July ਤੋਂ ਨਿਊ ਸਾਊਥ ਵੇਲਸ ਰਿਜ਼ਿਊਮ ਕਰਨਾ ਚਾਹੀਦਾ ਹੈ ਸਾਰਾ ਦਾ ਸਾਰਾ ਉਹਨਾਂ ਦਾ ਪ੍ਰੋਸੈਸ। ਸੋ ਪੋਸੀਬਲੀ ਅਗਸਤ ਦੇ ਵਿੱਚ ਪਹਿਲਾ ਰਾਉਂਡ ਹੋਣਾ ਚਾਹੀਦਾ, ਦੈਟਸ ਮਾਈ ਐਸਟੀਮੇਸ਼ਨ। Good. And Shubham Sharma ji, the दूसरा question है, ये कहते कि I have read an AFP as per your suggestion. I was on BBC and still applied BVB to highlight case officer and got a refusal for 2 weeks back. I've tried all possible methods, nothing worked. It's been 13 months. I've been waiting, so disheartened and stressed. Should I redo PCC as I haven't traveled back to home country, or should wait to stay? ਦੇਖੋ bridging visa C ਦੇ ਉੱਤੇ I don't know who ever advises the applicants to apply for a bridging visa B unless there are certain criteria that are met. This is where this becomes very tricky. ਜਦੋਂ ਤੁਸੀਂ ਲੋਕ and with due respect I'm telling you all, ਜਦੋਂ ਤੁਸੀਂ ਲਾਈਵ ਚੈਟ ਦੇ ਵਿੱਚ ਆ ਕੇ ਆਪਣੇ ਕੁਐਸਚਨਸ ਪੁੱਛਦੇ ਹੋ ਕਿਸੇ ਨੂੰ ਵੀ, not just myself, ਕਿਸੇ ਨੂੰ ਵੀ ਜਾ ਕੇ ਪੁੱਛਦੇ ਹੋ, ਤੁਸੀਂ ਬਹੁਤ ਲਿਮਿਟਿਡ ਜੀ ਉਹਨਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹੋ। ਔਰ ਜੇ ਕਿਸੇ ਨੇ ਕਹਿਤਾ ਤੁਹਾਨੂੰ ਕਿ ਤੁਸੀਂ ਬ੍ਰਿਜਿੰਗ ਵੀਜ਼ਾ ਵੀ ਅਪਲਾਈ ਕਰ ਦਿਓ, they don't know ਕਿ ਤੁਸੀਂ C ਵੀਜ਼ਾ ਹੋਲਡਰ ਸੀਗੇ, ਸੋ C ਦੇ ਉੱਤੇ ਤੁਹਾਨੂੰ B ਮਿਲਣਾ ਬਿਲਕੁਲ ਨਾ ਦੇ ਬਰਾਬਰ ਹੁੰਦਾ। ਬਹੁਤ ਲਿਮਿਟਿਡ ਸਰਕਮਸਟੈਂਸਸ ਦੇ ਵਿੱਚ C ਦੇ ਉੱਤੇ ਤੁਹਾਨੂੰ B ਮਿਲਦਾ ਹੈ। in regards with the PCC, I think you should wait ਕਿਉਂਕਿ usually PCC ਦੀ ਰਿਕੁਆਇਰਮੈਂਟ ਉਦੋਂ ਆਉਂਦੀ ਹੈ ਜੇ ਤੁਹਾਡੀ PCC 12 ਮਹੀਨੇ ਤੋਂ ਜ਼ਿਆਦਾ ਨਹੀਂ ਹੋ ਜਾਏ, but the case officer will definitely come back and ask for it. This time around ਜਦੋਂ ਕੇਸ ਆਫਿਸਰਸ ਇੱਕ ਵਾਰੀ ਆਣਗੇ ਤੁਹਾਡੀ ਫਾਈਲਾਂ ਖੋਲਣਗੇ ਤਾਂ ਚਾਂਸਸ ਆਰ ਕਿ ਉਹ ਬਹੁਤ ਦੇਰ ਤੱਕ ਫਾਈਲ ਨੂੰ ਮਤਲਬ ਉਹ ਤੋਂ ਬਾਅਦ ਡਰੈਗ ਨਹੀਂ ਕਰਨਗੇ, ਕਿਉਂਕਿ ਅਗੇਨ ਲਾਈਕ ਆਈ ਸੈਡ ਕਿ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਨੇ ਉਹਨਾਂ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਰਿਹਾ ਹੈ। ਐਂਡ ਅੱਜ ਮੈਂ ਇੱਕ ਰਿਪੋਰਟ ਪੜ੍ਹ ਕੇ ਆਈ ਹਾਂ ਐਂਡ ਆਈ ਵਾਜ਼ so happy I'll probably do a long session ਸ਼ਮਾ ਜੀ ਨਾਲ ਵੀ ਜਿਹਦੇ ਚ ਆਪਾਂ ਡਿਸਕਸ ਕਰਾਂਗੇ ਕਿ ਅਗਲੇ ਸਾਲ ਤੋਂ ਆਪਾਂ ਕੀ ਐਕਸਪੈਕਟ ਕਰ ਸਕਦੇ ਹਾਂ, ਬਟ ਇਟਸ ਆਲ ਡਬਲ ਥੰਬਸ ਅਪ, ਸਭ ਵਧੀਆ ਚੱਲੇਗਾ। ਜਿਹੜੀ ਕਿ ਸੋ ਫਾਰ ਮੈਂ ਹਰ ਵੀਜ਼ਾ ਦੀ ਜਿਹੜੀ ਕਿ ਰਿਪੋਰਟ ਦੇਖ ਕੇ ਆਈ ਹਾਂ, ਸੋ ਆਈ ਐਮ ਸੇਮ ਔਨ ਦ ਸੇਮ ਲਾਈਨਸ ਆਈ ਐਮ ਥਿੰਕਿੰਗ ਕਿ ਦਸੰਬਰ ਤੱਕ ਕਾਫੀ ਜ਼ਿਆਦਾ ਵੀਜ਼ਾ ਜਿਹੜੇ ਨੇ ਉਹ ਗ੍ਰਾਂਟ ਹੋ ਜਾਣੇ ਚਾਹੀਦੇ ਨੇ।
So keep your file decision ready that way. But ਜੇ ਤੁਹਾਡੀ PCC expire ਹੋ ਗਈ ਹੈ ਤਾਂ I would say ਇੱਕ ਵਾਰੀ ਕਰਾ ਲਓ ਤਾਂ safe ਰਹਿੰਦਾ ਹੈ. You don't have to wait again for the case officer to come and ask for it and then ਫਿਰ ਤੁਸੀਂ apply ਕਰੋ, ਫਿਰ ਉਹ ਹੋਰ delay ਹੁੰਦਾ. And Tajinder Singh ji puch rahe कि I have applied for combined TIA. Currently have bridging visa A. My wife is in India and I want to apply for tourist visa for her. Is there any choice for tourist visa success? ਤੇਜਿੰਦਰ ਜੀ ਜਦ ਤੱਕ TR ਗ੍ਰਾਂਟ ਨਹੀਂ ਹੁੰਦੀ, ਉਹ TR ਲਾਉਣ ਤੋਂ ਬਾਅਦ ਥੋੜੇ ਲਿਮਿਟਡ ਚਾਂਸਸ ਹੁੰਦੇ ਨੇ ਕਿ ਉਹ ਵਿਜ਼ਿਟ ਵੀਜ਼ਾ ਦੇਣ. ਬਟ ਆਈ ਮੀਨ ਇਟ ਟੋਟਲੀ ਡਿਪੈਂਡਸ, ਉਹਨਾਂ ਦੀ ਪ੍ਰੋਫਾਈਲ ਚੈੱਕ ਕਰਨੀ ਪੈਣੀ ਹੈ, ਉਹਨਾਂ ਦੇ ਕੋਈ ਰਿਫਿਊਜ਼ਲ ਤਾਂ ਨਹੀਂ ਹੈਗਾ, what is she doing over there, ਉਹਨਾਂ ਦੇ ਰਿਟਰਨ ਹੋਣ ਦੇ ਕਿੰਨੇ ਚਾਂਸਸ ਨੇ. ਵਿਜ਼ਿਟਰ ਵੀਜ਼ਾ ਦੇ ਵਿੱਚ ਬੜੇ ਸਾਰੇ ਫੈਕਟਰਸ ਨੇ ਜਿਹੜਾ ਕੇਸ ਆਫਿਸਰ ਚੈੱਕ ਕਰਦਾ ਹੈ. ਹੁਣ ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਗੱਲ ਕਰੀਏ ਇੱਕ ਤਰੀਕੇ ਦਾ 50-50 ਵਾਲਾ ਚਾਂਸ ਹੀ ਆਲਮੋਸਟ ਚੱਲ ਰਿਹਾ, ਕਿਸੇ ਕਿਸੇ ਦਾ ਵੀਜ਼ਾ ਆ ਰਿਹਾ ਜੇ ਸਹੀ ਤਰੀਕੇ ਪ੍ਰੈਜ਼ੈਂਟ ਕਰਿਆ, ਉਹਨਾਂ ਦੀ ਜੌਬਸ ਵਗੈਰਾ ਹੈਗੀਆਂ ਨੇ, ਕਿਸੇ ਦਾ ਕਿਸੇ ਨਹੀਂ ਆ ਰਿਹਾ. ਸੋ ਆਈ ਥਿੰਕ ਦੈਟ ਵੇ ਆਈ ਵੁੱਡ ਸੇ ਪੋਸੀਬਲੀ ਤੁਸੀਂ ਰੁਕ ਜਾਓ, TR ਗ੍ਰਾਂਟ ਹੋ ਜਾਣ ਦਿਓ. ਵਿਜ਼ਿਟਰ ਵੀਜ਼ਾ ਤੋਂ ਜ਼ਿਆਦਾ ਸਟਰੋਂਗ ਚਾਂਸ TR ਦੇ ਉੱਤੇ ਹੀ ਉਹਨਾਂ ਦਾ ਆਉਂਦਾ. And Sia Garchi कह रहे हैं कि I launched my 190 New South Wales as early childhood teacher in January 22. How long it takes the to visa grant? And there's she's also saying that I've seen people getting grant who launched after me. Well, see, this is where it goes that way, ਨਾ ਸੀਆ ਕਿ ਤੁਹਾਡੇ ਜਿਹੜੇ ਏਜੰਟ ਨੇ ਉਹਨਾਂ ਨੇ ਤੁਹਾਡੀ ਫਾਈਲ ਡਿਸੀਜਨ ਰੈਡੀ ਲਾਈ ਹੈ ਕਿ ਨਹੀਂ ਲਾਈ ਹੈ, everything has been ticked off, ਸਾਰਾ ਕੁਝ ਡਨ ਹੈ ਕਿ ਨਹੀਂ ਹੈ, ਮੈਡੀਕਲ ਡਨ ਹੈ, plus there are certain other things that they could do in the background, ਉਹ ਸਾਰਾ ਕੁਝ sorted ਹੈ ਕਿ ਨਹੀਂ ਹੈ. ਸੋ ਇੱਕ ਵਾਰੀ ਤੁਸੀਂ ਆਪਣੇ ਏਜੰਟ ਨਾਲ ਗੱਲ ਕਰਕੇ ਮੇਕ ਸ਼ੋਰ ਕਰ ਲਓ ਕਿ ਤੁਹਾਡਾ ਪੇਪਰ ਵਰਕ ਸਾਰਾ ਡਨ ਹੈ. I mean, I've had cases ਜਿਨ੍ਹਾਂ ਦੀ ਜਨਵਰੀ ਦੇ ਵਿੱਚ ਫਾਈਲ ਲਾਈ ਸੀਗੀ, ਉਹਨਾਂ ਦੀ ਮਾਰਚ ਅਪ੍ਰੈਲ ਚ ਵੀਜ਼ਾ ਗ੍ਰਾਂਟ ਆ ਗਿਆ for 491 190s ਤੱਕ ਹੈ. I've had so many grants lately ਜਿਹਦੇ ਵਿੱਚ 2-2 2.5 3 ਮਹੀਨਿਆਂ ਦੇ ਵਿੱਚ ਬੱਚਿਆਂ ਦੇ grants ਆ ਰਹੇ ਨੇ. So make sure your file has been put in correctly and you've ticked off all the boxes in that list. ਹਾਂਜੀ, ਇਹ ਵੀ ਡਿਪੈਂਡ ਕਰਦਾ ਹੈ ਨਾ ਕਿ ਜਿੱਥੇ ਤੁਸੀਂ ਆਪਣੀ ਫਾਈਲ ਭੇਜੀ ਹੈ ਕਿ ਉਹਨੇ ਅੱਗੇ ਵੀ ਸਬਮਿਟ ਕੀਤੀ ਹੈ ਕਿ ਨਹੀਂ. ਐਂਡ ਰਾਜਵੀਰ ਕੰਗੂਰਾ ਜੀ ਪੁੱਛ ਰਹੇ ਨੇ ਕਿ ਐਨੀ ਚਾਂਸਸ ਫॉर ਅਕਾਊਂਟੈਂਟਸ ਲਿਵਿੰਗ ਐਂਡ ਵਰਕਿੰਗ ਇਨ ਰੀਜਨਲ ਵਿਕਟੋਰੀਆ ਇਨ ਨੋਮੀਨੇਟਡ ਫੀਲਡ ਆਫਟਰ ਜੁਲਾਈ? ਗੁੱਡ ਕੁਐਸਚਨ. I hope so ਕਿ ਉਹਨਾਂ ਦੇ ਲਈ ਵਧੀਆ ਚਾਂਸ ਨਿਕਲੇ. ਬਟ ਤੁਸੀਂ do one thing, just don't lose hope. New South Wales, Victoria, especially Victoria particularly ਜੇ ਆਪਾਂ ਗੱਲ ਕਰਦੇ ਆ, Victoria ਮੈਨੂੰ ਇਹ ਲੱਗ ਰਿਹਾ ਕਿ ਉਹਨਾਂ ਦੇ through they'll have plenty more invitations coming out because of ਜਿਹੜਾ ਇਹਨਾਂ ਦਾ ਫਿਲਹਾਲ workforce ਦਾ system ਹੈ ਉਹ ਬਹੁਤ affected ਹੈ. People are not able to find reliable people working. So work from home, working from interstate ਵਾਲੇ systems ਚੱਲ ਰਹੇ ਨੇ. So I think Victoria really needs to pick up, especially ਜੇ ਇਹਨਾਂ ਨੂੰ ਫਰਵਰੀ ਵਾਲਾ ਇੰਟੇਕ ਤੇ ਸਟੂਡੈਂਟ ਚਾਹੀਦਾ ਹੈ, ਜਿਹੜਾ ਕਿ apparently ਜਿੱਦਾਂ ਕਿ ਹੁਣ ਸ਼ਮਾ ਜੀ ਤੁਸੀਂ ਵੀ ਗੱਲ ਕਰੀਏ ਕਿ ਜਿੱਦਾਂ ਇੰਨੀ ਜ਼ਿਆਦਾ ਮਹਿੰਗਾਈ ਹੋਈ ਵੀ ਹੈ ਔਰ ਰੋਜ਼ ਵਾਂਗੂ ਨਿਊਜ਼ ਚ ਆ ਰਿਹਾ ਜੀ ਰਿਸੈਸ਼ਨ, ਵੀ ਆਰ ਅਪਰੋਚਿੰਗ ਰਿਸੈਸ਼ਨ, ਵੀ ਆਰ ਮੂਵਿੰਗ ਟੂਵਰਡ ਦ ਰਿਸੈਸ਼ਨ. ਸਾਡੇ ਸਟੂਡੈਂਟ ਹੀ ਜਿਹੜੇ ਸ਼ੇਅਰ ਨੇ ਇਹੀ ਆ ਕੇ ਬਚਾ ਕੇ ਗਏ ਸੀਗੇ ਆਸਟ੍ਰੇਲੀਆ ਨੂੰ ਪਿਛਲੀ ਵਾਰੀ ਜਦੋਂ ਰਿਸੈਸ਼ਨ ਆਇਆ ਸੀਗਾ. ਸੋ ਇਫ ਦੇ ਵਾਂਟ ਦੈਟ ਟੂ ਹੈਪਨ ਐਂਡ ਸਟੂਡੈਂਟਸ to come back to Australia, especially Victoria, I think they will have plenty of options open for pretty much every occupation and hopefully also for accounting. So ruk jao, halle is time, you should stay put. This is not the time for you to move anywhere. ਇੱਕ ਵਾਰੀ ਸਾਰੀ ਸਟੇਟਸ ਦੀ ਰਿਕੁਆਇਰਮੈਂਟ ਦੇਖ ਕੇ ਆਪਣਾ ਵੀਜ਼ੇ ਦਾ ਅੱਗੇ ਫਿਊਚਰ ਦਾ ਆਪਸ਼ਨ ਦੇਖ ਕੇ ਫਿਰ ਉਸ ਤੋਂ ਬਾਅਦ ਮੂਵ ਕਰਨ ਦੀ ਗੱਲ ਕਰਾਂਗੇ ਆਪਾਂ. ਐਂਡ ਤੇਜਿੰਦਰ ਜੀ ਆਪਣੀ ਵਾਈਫ ਦੇ ਵੀਜ਼ੇ ਬਾਰੇ ਪੁੱਛ ਰਹੇ ਸੀ ਪਹਿਲੇ, ਤੇ ਉਹ ਕਹਿ ਰਹੇ ਕਿ ਆਈ ਵਾਂਟ ਟੂ ਅਪਲਾਈ ਫॉर ਐਮਰਜੈਂਸੀ ਟੂਰਿਸਟ ਵੀਜ਼ਾ. ਤੇਜਿੰਦਰ ਜੀ ਐਮਰਜੈਂਸੀ ਟੂਰਿਸਟ ਵੀਜ਼ਾ ਜਿਹੜਾ ਕਿ ਇੱਕ ਫਾਸਟ ਟਰੈਕ ਪ੍ਰੋਸੈਸਿੰਗ ਵਾਲਾ ਹੁੰਦਾ ਹੈ, ਤੁਸੀਂ ਕਰ ਸਕਦੇ ਹੋ ਡੈਫੀਨਿਟਲੀ, ਬਟ ਯੂ ਹੈਵ ਟੂ ਹੈਵ ਅ ਵੈਲਿਡ ਰੀਜ਼ਨ ਫॉर ਹਰ ਟੂ ਐਕਚੁਅਲੀ ਜਸਟੀਫਾਈ ਦ ਐਮਰਜੈਂਸੀ. ਆਈ ਹੋਪ ਦੈਟ ਯੂ ਆਰ ਵੈਲ, ਬਟ ਮੇਨਲੀ ਜੇ ਆਪਾਂ ਗੱਲ ਕਰੀਏ ਤੇ ਜੇ ਮੈਡੀਕਲ ਐਮਰਜੈਂਸੀ ਸਭ ਤੋਂ ਜ਼ਿਆਦਾ ਇੱਕ ਤਰੀਕੇ ਦਾ ਇੱਕ ਮੇਜਰ ਫੈਕਟਰ ਹੁੰਦਾ ਹੈ ਜਿਹੜਾ ਚੈੱਕ ਕਰਦੇ ਨੇ. ਬਟ ਅਗੇਨ ਇਟਸ ਅਪ ਟੂ ਯੂ. I don't know your situation, ਮੈਨੂੰ ਇੱਕ ਵਾਰੀ ਤੁਹਾਡੀ ਪੂਰੀ ਦੀ ਪੂਰੀ ਸਿਚੁਏਸ਼ਨ ਸਮਝਣੀ ਪੈਣੀ ਹੈ, ਤਾਂ ਹੀ I'll be able to say yes or no because it's an expensive visa to go for. ਹਾਂਜੀ, ਤੇਜਿੰਦਰ ਜੀ ਤਨਵੀ ਜੀ ਦਾ ਫੋਨ ਨੰਬਰ ਜਿਹੜਾ ਉਹ ਇਸ ਟਾਈਮ ਸਕਰੀਨ ਦੇ ਉੱਪਰ ਫਲੈਸ਼ ਕਰ ਰਿਹਾ ਤੇ ਤੁਸੀਂ ਨੋਟ ਕਰਕੇ ਉਹਨਾਂ ਨੂੰ ਕਾਲ ਕਰ ਸਕਦੇ ਹੋ. ਤੇ ਦਿਵਿਆ ਵਰਮਾ ਜੀ ਪੁੱਛ ਰਹੇ ਨੇ ਕਿ while I'm on 408 visa, if you change the job, how much difference between two jobs required? Oh, well, I don't understand your question. I think ਜੇ ਤੁਸੀਂ ਇੱਕ ਜੌਬ ਤੋਂ ਦੂਜੀ ਜੌਬ 'ਚ ਸਵਿਚ ਕਰਦੇ ਹੋ, I wouldn't wait for too long, Divya. Try ਕਰੋ ਕਿ within a month or so ਤੁਸੀਂ at least job ਕਰ ਲਓ change, because
you have to maintain ਤੁਹਾਡਾ visa ਹੀ ਬੜਾ limited time ਦਾ ਮਿਲਦਾ 408 6 months ਜਾਂ 12 months, so don't delay, try and get back to another like job as early as you can. And Sadhna Sharma ji puch rahe ne कि where can we find the special session about Tasmania and Victoria as you just mentioned? On Radio Sanjiwaz ਤੁਸੀਂ ਜਾ ਕੇ ਪਿੱਛੇ ਚੈੱਕ ਕਰੋ ਤੇ ਸਪੈਸੀਫਿਕਲੀ ਉਹਦੇ ਬਿਲਕੁਲ ਵਿੱਚ ਜੀ, ਵਿਕਟੋਰੀਆ ਐਵਰੀ ਤਸਮਾਨੀਆ ਫੋਰਟਨਾਈਟ ਮਤਲਬ ਕਿ ਸਾਰੀਆਂ ਵੀਡੀਓਜ਼ ਜਿਹੜੀਆਂ ਤਨਵੀ ਜੀ ਦੀਆਂ ਹੁੰਦੀਆਂ ਸਾਡੇ ਪੇਜ ਤੇ ਹੈਗੀਆਂ, ਜੇ ਤੁਸੀਂ ਪੇਜ ਲਾਈਕ ਕੀਤਾ ਹੋਇਆ ਤੇ ਤੁਹਾਨੂੰ ਉਹਦੇ ਤੇ ਜਾ ਕੇ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ ਐਵਰੀ 15 ਡੇਜ਼, ਮਤਲਬ ਕਿ ਜੇ ਤੁਸੀਂ ਡੇਟ ਵਾਈਜ਼ ਜਾ ਕੇ ਚੈੱਕ ਕਰੋਗੇ ਤੇ ਹਰ 15 ਡੇਜ਼ ਤੋਂ ਬਾਅਦ ਇੱਕ ਸੈਸ਼ਨ ਹੁੰਦਾ, ਤੁਸੀਂ ਉੱਥੇ ਜਾ ਕੇ ਵੀਡੀਓਜ਼ ਲੱਭ ਸਕਦੇ ਹੋ। ਐਂਡ ਸੋਇਬ ਦੀਵਾਨ ਜੀ ਪੁੱਛ ਰਹੇ ਨੇ ਕਿ ਸਿਵਲ ਇੰਜੀਨੀਅਰ ਨਿਊ ਸਾਊਥ ਵੇਲਸ 85+5 with job, any chance for 190? I think you will have a good chance for 190 ਜੇ ਤੁਹਾਡੀ ਆਪਣੀ relevant job ਹੈ ਤਾਂ chances might be very strong. Hopefully ਲਾ ਕੇ ਚਲੋ ਤੁਸੀਂ within this calendar year, ਮੈਂ hope ਕਰਦੀ ਕਿ invitation ਆ ਜਾਣਾ ਚਾਹੀਦਾ ਹੈ, depends how soon they pick up everything, but overall occupation ਵੀ ਚੰਗੀ ਹੈ ਤੁਹਾਡੀ, points ਵੀ ਠੀਕ ਨੇ, and ਸਭ ਤੋਂ ਅੱਛੀ ਚੀਜ਼ ਹੈ ਕਿ ਤੁਸੀਂ ਆਪਣੇ field ਦੇ ਵਿੱਚ ਕੰਮ ਕਰ ਰਹੇ ਹੋ, continue that. And Karan Sharma ji puch raha कि current processing time for 491. Karan ji, you can say ਇੱਕ ਐਵਰੇਜ ਦੀ ਜੇ ਆਪਾਂ ਗੱਲ ਕਰੀਏ ਤਾਂ 8 ਤੋਂ 12 ਮਹੀਨੇ ਲੱਗ ਹੀ ਰਹੇ ਨੇ ਮੋਸਟ ਆਫ ਦੀ ਐਪਲੀਕੇਸ਼ਨਸ 'ਚ, ਐਂਡ ਆਲਸੋ ਇਟ ਡਿਪੈਂਡਸ ਔਨ ਤੁਹਾਡੀ ਆਕੂਪੇਸ਼ਨ ਕੀ ਹੈ। ਦੇਖੋ ਜਿਹੜੇ ਕ੍ਰਿਟੀਕਲ ਸੈਕਟਰ ਵਾਲੇ ਆਕੂਪੇਸ਼ਨਸ ਨੇ ਉਹਨਾਂ ਦੇ ਤਾਂ ਦਿਨਾਂ 'ਚ ਗ੍ਰਾਂਟ ਆ ਰਹੇ ਨੇ। I've had cases 189 ਦੀ ਮੈਂ ਇੱਕ ਫਾਈਲ ਜਿਹੜੀ ਇੱਕ ਐਗਜ਼ੈਂਪਲਰੀ ਫਾਈਲ ਸੀ, we were very happy and proud for that particular applicant. We launched the file, ਉਹਨਾਂ ਦੀ ਅੱਜ ਸ਼ਾਮ ਨੂੰ ਅਸੀਂ ਫਾਈਲ ਲਾ ਕੇ ਗਏ ਹਾਂ, 189 ਵੀਜ਼ਾ ਪਰਸੋਂ ਸਵੇਰੇ ਗ੍ਰਾਂਟ ਵੀ ਹੋ ਗਿਆ ਸੀਗਾ ਉਹਨਾਂ ਦਾ। And that was mainly because ਜਿਹੜੀ ਉਹਨਾਂ ਦੀ occupation ਸੀਗੀ ਉਹ ਬਹੁਤ high priority ਸੀ, she was a medical laboratory scientist. Similarly ਜਿਹੜੀਆਂ nurses ਨੇ, ਜਿਹੜੇ critical sector ਵਾਲੇ ਨੇ, health sector ਵਾਲੇ ਨੇ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਲਦੀ social workers ਵਗੈਰਾ ਸਾਰਿਆਂ ਨੂੰ ਬਹੁਤ ਜਲਦੀ grants ਆ ਰਹੀਆਂ ਨੇ। trades ਜਿਹੜੇ ਨੇ ਉਹ ਸਭ ਤੋਂ ਜ਼ਿਆਦਾ suffer ਕਰ ਰਹੇ ਨੇ, trades ਨੂੰ ਕਾਫੀ slow grant ਆ ਰਹੀ ਹੈ। ਬਟ ਅਗੇਨ I would say ਐਵਰੇਜ ਤੁਸੀਂ ਲਾ ਕੇ ਚਲੋ ਹੋਪਫੁਲੀ 12 ਮਹੀਨਿਆਂ 'ਚ ਆ ਜਾਣੀ ਚਾਹੀਦੀ ਹੈ। 12 ਤੋਂ 16 ਮਹੀਨੇ ਤਾਂ ਇਹਨਾਂ ਨੇ ਵੈਸੇ ਹੀ ਦਿੱਤਾ ਹੋਇਆ ਟੋਟਲ ਟਾਈਮ ਪੀਰੀਅਡ। ਜਦੋਂ ਨਵਾਂ ਫਾਈਨੈਂਸ਼ੀਅਲ ਈਅਰ ਸ਼ੁਰੂ ਹੁੰਦਾ ਹੈ ਤਾਂ what you should do is keep an eye on global processing, visa processing, ਔਰ ਉਹਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਗਲੋਬਲ ਪ੍ਰੋਸੈਸਿੰਗ ਦੇ ਵਿੱਚ ਦੇਖੋ ਕਿ ਤੁਹਾਡੀ ਫਾਈਲ ਇੱਕ ਬਿਯੋਂਡ ਟਾਈਮ ਪੀਰੀਅਡ ਜਿਹੜਾ ਕਿ ਉਹਨਾਂ ਨੇ ਮੈਂਸ਼ਨ ਕਰਿਆ ਉਹਦੇ ਤੋਂ ਲੰਘ ਚੁੱਕਿਆ ਟਾਈਮ ਔਰ ਤੁਸੀਂ ਹਾਲੇ ਵੀ ਵੇਟ ਕਰ ਰਹੇ ਹੋ, ਫਿਰ ਤੁਸੀਂ ਗਲੋਬਲ ਫੀਡਬੈਕ ਯੂਨਿਟ ਟਿਕ ਹੁੰਦਾ ਹੈ, ਕਿ ਮੈਂ ਪਹਿਲਾਂ ਕਈ ਵਾਰੀ ਤੁਹਾਨੂੰ ਇਹਦੇ ਬਾਰੇ ਦੱਸਿਆ, ਤੁਸੀਂ ਉਹਦੇ 'ਚ ਕੰਪਲੇਂਟ ਪਾ ਸਕਦੇ ਹੋ। ਅੱਜ ਦੀ ਘੜੀ 'ਚ ਗਲੋਬਲ ਫੀਡਬੈਕ ਵਾਲਿਆਂ ਦੇ ਕੋਲ ਬਹੁਤ ਕੰਪਲੇਂਟਸ ਆਉਂਦੀਆਂ ਸੀਗੀਆਂ ਐਂਡ ਦੇ ਵਰ ਬੀਇੰਗ ਵੈਰੀ ਸਲੋ ਇਨ ਰਿਸਪੌਂਸ, ਜਦ ਕਿ ਉਹਨਾਂ ਦਾ 15 ਤੋਂ 1 ਮਹੀਨੇ ਦੇ ਵਿੱਚ 15 ਦਿਨਾਂ ਤੋਂ ਮਹੀਨੇ ਦੇ ਵਿੱਚ ਤਾਂ ਇੱਕ ਰਿਸਪੌਂਸ ਟਾਈਮ ਫਰੇਮ ਹੋਣਾ ਚਾਹੀਦਾ, ਬਟ ਉਹਦੀ ਵੀ ਕੰਪਲੇਂਟ ਸਾਰੇ ਪਾਸੇ ਹੋ ਗਈ ਹੈ, ਸਾਡੇ ਵੱਲੋਂ ਵੀ ਉਹਦਾ ਇੱਕ ਜਿਹੜੀ ਹੈ ਉਹ ਮੁੱਦਾ ਚੱਕਿਆ ਗਿਆ, ਸੋ ਇਮੀਗ੍ਰੇਸ਼ਨ ਇਜ਼ ਵਰਕਿੰਗ ਔਨ ਦੈਟ ਆਲਸੋ। I think we should give time to this wonderful new immigration minister. ਜਿਹੜੀ he's a lawyer ਔਰ ਇਹ ਸਾਰੀ ਚੀਜ਼ ਦੇ ਵਿੱਚ ਰੈਫਿਊਜੀ ਸਾਈਡ ਦੇ ਵਿੱਚ ਉਹ ਕੰਮ ਵੀ ਕਰ ਚੁੱਕੇ ਨੇ, ਸੋ ਉਹਨਾਂ ਨੂੰ ਆਈਡੀਆ ਹੈਗਾ, ਫਰਸਟ ਹੈਂਡ ਆਈਡੀਆ ਹੈ ਵੀ how painful it is for you all to wait. I don't think he's going to basically let us wait for too long. ਮੇਰੇ ਹਿਸਾਬ ਨਾਲ 1st of July ਤੋਂ ਬਾਅਦ ਬਹੁਤ pleasant changes ਸਾਨੂੰ ਦੇਖਣ ਨੂੰ ਮਿਲਣਗੇ, pleasantly surprised ਹੋਗੇ ਤੁਸੀਂ ਲੋਕ ਸਾਰੇ। So average 12 ਮਹੀਨੇ and after that you possibly should put a complaint if you think that that's past time period ਜਿਹੜਾ ਕਿ ਉਹਨੇ ਲਿਖਿਆ ਜੀ। ਤੇ ਤਨਵੀ ਜੀ, ਕਰਨ ਸ਼ਰਮਾ ਜੀ ਦਾ ਲਾਸਟ ਸਵਾਲ ਸੀਗਾ ਅੱਜ ਵਾਸਤੇ, ਤੇ 485 ਬਾਰੇ ਕੋਈ ਹੋਰ ਇਨਫੋਰਮੇਸ਼ਨ ਤੁਹਾਡੇ ਕੋਲ ਹੋਵੇ ਤੇ ਜਾਂਦੇ ਜਾਂਦੇ ਤੁਸੀਂ ਉਹ ਜ਼ਰੂਰ ਇੱਕ ਵਾਰੀ ਸਾਂਝੀ ਕਰਦੇ ਚਲੋ, ਤੇ ਨਹੀਂ ਤੇ ਫਿਰ ਆਪਾਂ ਲਵਾਂਗੇ ਇਜਾਜ਼ਤ। ਬਿਲਕੁਲ ਸ਼ਰਮਾ ਜੀ, ਦੋ ਚੀਜ਼ਾਂ ਇਹਦੇ ਵਿੱਚ ਆਪਣੀ ਬਸ ਸਿਰਫ ਡਿਸਕਸ ਕਰਨੀਆਂ ਰਹਿ ਗਈਆਂ ਕਿ ਇਹਦੀ ਕੱਟ ਆਫ ਡੇਟ ਜਿਹੜੀ ਆ 1st of January 2027 ਹੈ। ਦੈਟ ਮੀਨਸ ਵੀ ਉਦੋਂ ਤੱਕ ਜਿਹੜੇ ਐਪਲੀਕੈਂਟਸ ਹੈ ਇਸ ਆਪਸ਼ਨ ਨੂੰ ਅਵੇਲ ਕਰ ਸਕਦੇ ਨੇ। ਔਰ ਇੱਕ ਜਿਹੜੀ ਆਪਾਂ ਇੱਕ ਐਕਸਟੈਂਸ਼ਨ ਦੀ ਵੀ ਗੱਲ ਕਰੀ ਸੀ ਕਿ ਪਹਿਲਾਂ ਕਿ ਜਿਹੜੇ ਐਕਸਟੈਂਸ਼ਨ ਵੀਜ਼ਾ ਲੈਂਦੇ ਨੇ ਬੱਚੇ ਜਿਹੜੇ ਰੀਜਨਲ 'ਚ ਰਹੇ ਹੁੰਦੇ ਨੇ, ਹੁਣ ਬਹੁਤ ਸਿਨੈਰੀਓਸ 'ਚ ਇਹ ਹੋਇਆ ਸੀਗਾ ਕਿ ਉਹਨਾਂ ਦੀ ਜਿਹੜੀ TR ਰਿਪਲੇਸਮੈਂਟ ਵੀਜ਼ਾ ਮਤਲਬ ਬਿਕੋਜ਼ ਕੋਵਿਡ ਅਫੈਕਟਡ ਸੀਗੇ ਤਾਂ ਉਹ ਰਿਪਲੇਸਮੈਂਟ ਦੇ ਲਈ ਕੁਆਲੀਫਾਈ ਨਹੀਂ ਕਰ ਪਾਏ ਸੀਗੇ ਬਿਕੋਜ਼ ਕੰਟਰੀ ਤੋਂ ਬਾਹਰ ਰਹਿ ਗਏ ਸੀ, ਉਹਨਾਂ ਦੀ TR ਸਪੈਂਡ ਹੋ ਗਈ ਸੀਗੀ। ਸੋ ਇਹ ਉਹਨਾਂ ਲਈ ਇੱਕ ਹੋਰ ਓਪਰਚੁਨਿਟੀ ਹੈ ਕਿ ਇੱਕ ਵਾਰੀ ਰਿਪਲੇਸਮੈਂਟ ਵੀਜ਼ਾ ਲੈ ਕੇ ਪੂਰੇ ਪੀਰੀਅਡ ਦਾ ਦੁਬਾਰਾ ਤੋਂ ਔਰ ਉਹਨੂੰ ਯੂਜ਼ ਕਰਕੇ ਅੱਗੇ ਐਕਸਟੈਂਸ਼ਨ ਵੱਲ ਵਧਣ ਹੋ, ਤਾਂ ਆਈ ਥਿੰਕ ਦਿਸ ਇਜ਼ ਅਗੇਨ ਅ ਵਿਨ-ਵਿਨ ਸਿਚੁਏਸ਼ਨ ਫॉर them also. ਸੋ ਓਵਰਆਲ ਇੱਕ ਵਧੀਆ ਇਨੀਸ਼ੀਏਟਿਵ ਲਿੱਤਾ ਗਵਰਨਮੈਂਟ ਨੇ ਜਿਹੜਾ ਕਿ ਨਵੰਬਰ 'ਚ ਅਨਾਉਂਸ ਕਰਿਆ ਗਿਆ ਸੀਗਾ ਔਰ 1 ਜੁਲਾਈ ਨੂੰ ਹੀ ਇੰਪਲੀਮੈਂਟ ਹੋ ਜਾਣਾ। ਮੈਂ ਪ੍ਰੇ ਕਰਦੀ ਹਾਂ ਦੈਟ ਤੁਹਾਨੂੰ ਮੈਕਸਿਮਮ ਸਾਰਿਆਂ ਨੂੰ ਇਨਵੀਟੇਸ਼ਨ ਹੀ ਆ ਜਾਣ,
ਔਰ ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਕੋਲ ਪੋਸਿਬਿਲਿਟੀ ਹੈਗੀ ਹੈ ਔਰ ਤੁਹਾਡਾ ਇਨਵੀਟੇਸ਼ਨ ਆਉਣ ਦਾ ਚਾਂਸ ਨੇੜੇ ਹੈ ਇੱਕ ਵਾਰੀ ਰਿਕੁਆਇਰਮੈਂਟਸ ਦੇਖਣ ਤੋਂ ਬਾਅਦ, ਤੁਸੀਂ ਕੰਸੀਡਰ ਕਰ ਸਕਦੇ ਹੋ ਇਹ ਵੀਜ਼ਾ ਨਾ ਪਾਓ, ਬਿਕੋਜ਼ ਜੇ ਤੁਹਾਡਾ ਅੱਗੇ ਵੀਜ਼ਾ ਦਾ ਆਪਸ਼ਨ ਹੈ then that could be you don't have to spend the whole lot of money ਇਹ PR ਲਈ। ਬਟ ਅਗੇਨ ਆਪਣੇ ਏਜੰਟਸ ਤੋਂ ਰੀਅਸੈਸ ਕਰਵਾਓ ਆਪਣੀ ਪ੍ਰੋਫਾਈਲ। ਲੌਂਚ ਕਰਨ ਤੋਂ ਪਹਿਲਾਂ ਬਹੁਤ ਸਾਰੇ ਮਾਈਨਿਊਟਸ ਹੁੰਦੇ ਨੇ ਜਿਹੜੇ ਦੇਖਣ ਵਾਲੇ ਹੁੰਦੇ ਨੇ, ਜੇ ਤੁਸੀਂ ਮਿਸ ਆਊਟ ਕਰ ਜਾਂਦੇ ਹੋ ਤੁਹਾਡੀ ਫਾਈਲ ਨੂੰ ਕਿਸੇ ਵੀ ਤਰੀਕੇ ਇੰਪੈਕਟ ਕਰ ਸਕਦੀ ਹੈ। I think that's basically what this visa is about. ਐਂਡ ਇੱਕ ਸਵਾਲ ਹੋਰ ਆਇਆ ਕੈਮ ਸੂਰਜ ਜੀ ਦਾ, ਉਹ ਪੁੱਛ ਰਹੇ ਨੇ ਕਿ is there any chance that Victoria will open for trade occupations and will they going to remove PMS oil for 189? I think so, yes. ਮੇਰੇ ਵੱਲੋਂ ਤਾਂ ਇਸ ਚੀਜ਼ ਦੇ ਵਿੱਚ ਡੈਫੀਨਿਟਲੀ ਹੈ ਕਿ ਹੋਣਾ ਚਾਹੀਦਾ ਹੈ ਐਂਡ ਹੋਪ ਮੇਰੇ ਹਿਸਾਬ ਨਾਲ ਹੋਏਗਾ ਵੀ that PMS oil ਹਟ ਕੇ ਵਾਪਸ ਇਹ ਲੋਕ ਮੇਜਰ ਲਿਸਟ ਦੇ ਉੱਤੇ ਫੋਕਸ ਕਰਨਾ ਸ਼ੁਰੂ ਕਰਨਗੇ, because number of seats have pretty much been doubled for every visa. But it's not far. We are hardly 2 days away from new financial year. ਔਰ ਤੁਸੀਂ ਲਾ ਲਓ ਕਿ ਮੰਡੇ ਆਨਵਰਡਸ ਬਹੁਤ ਸਾਰੇ ਆਪਸ਼ਨਸ ਜਿਹੜੇ ਸਾਨੂੰ ਦਿਖਣੇ ਸ਼ੁਰੂ ਹੋ ਜਾਣਗੇ ਹੌਲੀ ਹੌਲੀ। ਸਾਰੀਆਂ ਸਟੇਟਸ ਜਿਹੜੀਆਂ ਨੇ ਉਹ ਆਪਣੀ ਰਿਕੁਆਇਰਮੈਂਟਸ ਅਨਾਉਂਸ ਕਰਨੀਆਂ ਸ਼ੁਰੂ ਕਰ ਦੇਣਗੇ ਇਮੀਗ੍ਰੇਸ਼ਨ ਦੇ ਰਾਉਂਡ। ਆਈ ਮੀਨ ਮੈਂ ਤਾਂ ਈਵਨ ਹੋਪ ਕਰ ਰਹੀ ਹਾਂ that ਲੇਬਰ ਜਿਹੜੀ ਗਵਰਨਮੈਂਟ ਹੈ ਉਹਨਾਂ ਦੇ ਟਾਈਮ ਦੇ ਵਿੱਚ ਪਾਸਟ ਦੇ ਵਿੱਚ ਮੰਥਲੀ ਇਨਵੀਟੇਸ਼ਨ ਰਾਉਂਡਸ ਹੁੰਦੇ ਸੀ ਜਾਂ ਫੋਰਟਨਾਈਟਲੀ ਹੁੰਦੇ ਸੀਗੇ, ਸ਼ਾਇਦ ਹੋਪ ਕਰ ਰਹੀ ਹਾਂ ਕਿ ਸ਼ਾਇਦ ਇਹ ਲੋਕ ਉਸ ਸਿਚੁਏਸ਼ਨ ਤੇ ਜੇ ਸਾਨੂੰ ਲੈ ਜਾਂਦੇ ਨੇ ਤਾਂ 189 ਵੀ ਬਹੁਤ ਵਧੀਆ ਰਿਵਾਈਵ ਹੋਣ ਦੇ ਚਾਂਸ ਹੋ ਜਾਣਗੇ। ਸੋ ਲੈਟਸ ਵੇਟ ਐਂਡ ਵਾਚ, ਨਾਟ ਲੌਂਗ। ਸੋ ਤੁਹਾਨੂੰ ਲੱਗਦਾ ਹੈ ਕਿ ਨੈਕਸਟ ਫੋਰਟਨਾਈਟ ਵਾਲਾ ਸੈਸ਼ਨ ਦੇ ਵਿੱਚ ਅਸੀਂ ਕੁਝ ਗੁੱਡ ਨਿਊਜ਼ ਲੈ ਕੇ ਆਵਾਂਗੇ? Definitely. I fingers crossed, Shamanji. I'm always a person Cross of our fingers. that insight कि positive ही होएगा. But I think ਹਾਂਜੀ analysis wise also ਜੇ ਦੇਖਦੇ ਹਾਂ ਮੈਨੂੰ ਇਹੀ ਲੱਗ ਰਿਹਾ ਕਿ ਆਪਣੇ ਅਗਲੇ ਸੈਸ਼ਨ ਦੇ ਵਿੱਚ ਅਸੀਂ ਬਹੁਤ ਵਧੀਆ ਜਿਹੜੀ ਆਪਸ਼ਨਸ ਔਰ ਖਬਰਾਂ ਲੈ ਕੇ ਆਵਾਂਗੇ ਇਮੀਗ੍ਰੇਸ਼ਨ ਵੱਲੋਂ ਸਟੂਡੈਂਟਸ ਲਈ। ਜੀ, ਤੇ ਹੁਣ ਫਿਰ ਆਪਾਂ ਲੈਂਦੇ ਹਾਂ ਇਜਾਜ਼ਤ, ਤੇ ਇੱਕ ਵਾਰੀ ਜਾਣ ਤੋਂ ਪਹਿਲਾਂ ਤੁਸੀਂ ਆਪਣੇ ਆਫਿਸ ਬਾਰੇ ਜ਼ਰੂਰ ਦੱਸੋ ਤੇ ਅਪਾਇੰਟਮੈਂਟਸ ਦਾ ਕੀ ਸਿਸਟਮ ਚੱਲ ਰਿਹਾ ਹੈ ਆਫਟਰ ਕੋਵਿਡ। Hopefully, thankfully, we are like COVID is in past for everybody, so life is getting back to normal. But in एक चीज खाती है कि वीडियो कंसल्टेशंस भी अपन ले सकते हैं और टेलीफोनिक कंसल्टेशंस भी ले सकते हैं, but we've also resumed face to face consultations। साਡਾ ऑफिस टेंपल स्टोर विक्टोरिया ਚ ਹੈਗਾ। ਬਾय ਅਪਾਇੰਟਮੈਂਟ ਜਿਹੜਾ ਹੈ ਸਾਡਾ ਕੰਸਲਟੇਸ਼ਨ ਦਾ ਪ੍ਰੋਸੈਸ ਹੈ, ਨੰਬਰ ਸਕਰੀਨ ਤੇ ਫਲੈਸ਼ ਹੋ ਰਿਹਾ, ਤੁਸੀਂ ਇਹ ਨੰਬਰ ਤੇ ਆਸਟ੍ਰੇਲੀਅਨ ਈਸਟਰਨ ਸਟੈਂਡਰਡ ਟਾਈਮ ਯਾਨੀ ਮੈਲਬਨ ਟਾਈਮ ਮੰਡੇ ਟੂ ਫਰਾਈਡੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਆਪਣਾ ਜਿਹੜਾ ਹੈ ਕਾਲ ਕਰਕੇ ਆਪਣੀ ਆਪਣੀ ਕੰਸਲਟੇਸ਼ਨ ਬੁੱਕ ਕਰਾ ਸਕਦੇ ਹੋ ਐਂਡ ਦੈਨ ਵੀਲ ਬੀ ਏਬਲ ਟੂ ਸਪੀਕ ਟੂ ਯੂ ਰਿਗਾਰਡਿੰਗ ਯਰ ਪ੍ਰੋਸੈਸ। ਥੈਂਕ ਯੂ ਤਨਵੀ ਜੀ, ਤੇ ਮਿਲਦੇ ਹਾਂ ਫਿਰ 15 ਦਿਨਾਂ ਦੇ ਬਾਅਦ। ਗੁੱਡ ਨਾਈਟ। ਥੈਂਕ ਯੂ ਸ਼ਿਮਾ ਜੀ, ਗੁੱਡ ਨਾਈਟ। ਹਾਂਜੀ, ਸੋ ਇਹ ਸਨ ਜੀ ਤਨਵੀ ਦੱਤ ਜੀ ਫਰੋਮ GNT ਮਾਈਗ੍ਰੇਸ਼ਨ ਦੇ ਨੰਬਰ ਇਹਨਾਂ ਦਾ ਸਕਰੀਨ ਦੇ ਉੱਪਰ ਤੁਸੀਂ ਜ਼ਰੂਰ ਨੋਟ ਕਰ ਲਿਆ ਹੋਵੇਗਾ। ਤੇ 15 ਦਿਨਾਂ ਤੋਂ ਬਾਅਦ ਜਿਸ ਤਰ੍ਹਾਂ ਤਨਵੀ ਜੀ ਨੇ ਵੀ ਕਿਹਾ ਕਿ ਹੋ ਸਕਦਾ ਹੈ ਕਿ ਕੁਝ ਗੁੱਡ ਨਿਊਜ਼ ਲੈ ਕੇ ਤੁਹਾਡੇ ਨਾਲ ਫਿਰ ਅਸੀਂ ਹਾਜ਼ਰ ਹੋਵਾਂਗੇ ਔਰ ਸੈਸ਼ਨ ਜਿਹੜਾ ਉਹ ਇਸੇ ਤਰ੍ਹਾਂ 1 ਘੰਟੇ ਦਾ ਹੋਏਗਾ ਇਸੇ ਟਾਈਮ ਤੇ। ਮੋਸਟ ਆਫ ਦਾ ਟਾਈਮ ਟਿਊਜ਼ਡੇ ਨੂੰ ਵੈਸੇ ਹੁੰਦਾ, ਅੱਜ ਕਿਉਂਕਿ ਕਿਸੇ ਰੀਜ਼ਨ ਕਰਕੇ ਤਨਵੀ ਜੀ ਬਿਜ਼ੀ ਸੀਗੇ, ਮੈਂ ਵੀ ਬਿਜ਼ੀ ਸੀ, ਤੇ ਅੱਜ ਅਸੀਂ ਵੈਨਸਡੇ ਨੂੰ ਸੈਸ਼ਨ ਲੈ ਕੇ ਆਏ ਹਾਂ। ਮੋਸਟਲੀ ਟਿਊਜ਼ਡੇ ਨੂੰ 8 ਵਜੇ ਜਾਂ 8:30 ਵਜੇ ਸੈਸ਼ਨ ਹੁੰਦਾ, ਤੇ ਤੁਸੀਂ ਲਾਈਵ ਆਪਣੇ ਸਵਾਲਾਂ ਦੇ ਜਵਾਬ ਵੀ ਲੈ ਸਕਦੇ ਹੋ। ਤੇ ਹੁਣ ਮੈਨੂੰ ਤੁਸੀਂ ਦੇਵੋ ਇਜਾਜ਼ਤ, ਇਸ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ, ਤੇ ਤੁਸੀਂ ਸੁਣਦੇ ਰਹੋ ਸਾਂਝੀਵਾਸ ਰੇਡੀਓ।